जस पंजाबी देखते दे। सारे दर्शकों नू मेरे वालों प्यार भरी सत श्री अकाल एंड तुहाडा स्वागत प्रोग्राम अज दा मुद्दा दे विच मैं तुहाडी होस्ट आशमिता सारयां नू गुड ईवनिंग वेलकम थर्सडे दा दिन है अज मैं तुहाडे लई प्रोग्राम बड़ा खास लैके आई हाँ बिकॉज जून दा महीना चल रहा है ते साडे लई साडी कम्युनिटी विच इह महीना बहुत ही अहमियत रखदा है। इस महीने दे विच आपां अपने इतिहास अपनी पहचान दे बारे बहुत ज़्यादा सोचदे हाँ यू नो अपने डिफरेंट आपां नगर कीर्तन हुंदे है अपने दिवस हुंदे है बट इस महीने विच सानू इह भी देखना चाहीदा है कि जिस तरह साडे जो इतिहास ने जिथे तक सानू अज पहुँचाया है अपा अगे किस तरह वध रहे हैं अपा अपने सिक्खी नू किस तरह अगे वधा रहे हैं जो साडी सिख आइडेंटिटी है उनू किस तरह वधा रहे हैं एंड ये चीज़ ना कि सिर्फ साडे विच ते जो साडी अगली पीढ़ी है उहदे विच सानू इनू वधाना चाहिदा है बट सिक्खी नू अपा उन कम्यूनिटीज़ विच किस तरह वधा रहे हैं जो साडे तो हट के हैगी भावें वह नॉन इंडियनज़ गोरे होन काले होन जो भी होन जिथे भी तुसी रह रहे हो जो तुहाडी लोकल कम्यूनिटी है जिन लोगों नाल तुसी कम करदे हो जो तुहाडे गुआंढी है जिन्हां दे नाल तुहाडे बच्चे स्कूल पढ़ के अपने अगे ज़िंदगियां बनाएंगे उन्हां दे विच किस तरह अपा अपनी सिक्खी नू वधा रहे हैं सिक्खी बारे उन्होंने दस रहे हैं कि कौन है अपा सिख इस चीज़ नू डिस्कस करने लिए मैं आज तुहाडे लिए एक बहुत ही खास गेस्ट भी लैके आई हूँ बट उस तो पहले मैं इस चीज़ का एक तुहानू एग्जाम्पल देना चाहती हूँ जो मैनू बहुत ही सिग्निफिकेंट लग्या इस हफ्ते न्यूयॉर्क टाइम्स जो दुनिया दी बहुत ही मशहूर बहुत ही वेल रिस्पेक्टेड एक अखबार पब्लिकेशन हैगी उन्होंने साडी सिखां दी लंगर दी सेवा नू लैके बहुत ही वधिया एक न्यूज़ स्टोरी लिखी शायद तुसी ये न्यूज़ स्टोरी देखी भी होएगी शायद पढ़ी होएगी ये विच उन्होंने बहुत ज़्यादा वक् वक् थावां तो अपने सोर्सेज कलैक्ट करके इस प्रोफाइल पीस विच पाए ते इहदा सब तो तुसीं कह सकदे हो इंपॉर्टेंट जो गोल अकॉम्पलिश होया न्यूयॉर्क टाइम्स अपने इन्ने वड्डे प्लेटफॉर्म ते दुनिया नू दस रहा है कि सिख कौन हुंदे है सिख किस तरह शुरू होए सिक्खी किस तरह शुरू हुई ते जो साडी लंगर दी भावना हैगी ओ किस तरह अज भावें तुसी प्रोटेस्ट देख लो या पेंडेमिक देख लो ओदे विच किस तरह लंगर दी सेवा लोकां दी हेल्प कर रही है वक् वक् उन्होंने गुरद्वारियां नाल अपना कॉन्टैक्ट किया वक् वक् सिख ऑर्गनाइजेशनस दे नाल उन्होंने इस स्टोरी विच उन्होंने फीचर किया सिर्फ ये देख के कि किन्ने ज़्यादा उन्होंने साडे गुरद्वारे यूनाइटेड स्टेट्स दे जो साडी ऑर्गनाइजेशनस हन उन्होंने दा नाम इस आर्टिकल विच लिखना कितनी वड्डी गल है जिन्नी ऑर्गनाइजेशनस गुरुद्वारे इहदे च लिस्टेड है मैं सारयां दा नाम भी नहीं लै सकदी बट तुसीं स्क्रीन ते देख सकदे हो कौन कौन मैंशन होया सी इस एक आर्टिकल दे विच न्यूयॉर्क टाइम्स विच जो आया सी यूनाइटेड स्टेट्स दे वख वख गुरुद्वारे ते वख वख साडी ऑर्गनाइजेशनस जिन्ना सिख कोलिशन जिन्होंने बहुत ही हेल्प की न्यूयॉर्क टाइम्स दे पूरे स्टाफ नु इस आर्टिकल दे सोर्सेज ले ते कनेक्ट कराया उन्होंने सो ये एक एग्जाम्पल है कि किस तरह जो यू नो बाकी बाहर दी जो कम्युनिटीज़ हन उना लई तां आपां सारे इक्को जिहे लगदे आ राइट उना नू नहीं पता कि सिख धर्म विच या पंजाबी कल्चर विच कौन कौन वक्रे लोकी हैगी किस तरह दे सारे साडे वक्रे सेक्ट्स हन उना नू सिर्फ ये पता है कि उना तो शायद ये भी नहीं पता कि पंजाबी कौन हुंदे उना नू ये पता कि बंदा ब्राउन लगदा है शायद ये उस इंडिया वाले पासे तो होए बट यू नो इट्स ये साडी ओबलीगेशन बनदी है कि उन्होंने दसना आपा कौन आ एंड तुसी किसी नू कुछ दस तो जरूर सकते हो अपनी बोली दे नाल अपने शब्दों दे नाल पर जो तुसी उन्होंने दिखाते हो अपने कम दे नाल वो चीज़ इंप्रैशन किस तरह का छड़ के जाती है एहो ही चीज़ तुसी इस न्यूयॉर्क टाइम्स के आर्टिकल विच देख सकते हो कि जो साड़ी लंगर की सेवा जो अज की डेट विच पूरे यूनाइटेड स्टेट्स विच छाई हुई है जिन्हों लैके न्यूयॉर्क टाइम्स लिख रहा है कि सिख किस तरह शुरू होए तो सिख कौन होंगे है तो क्यों ये लंगर वरता
ਸਾਰੇ ਤੇ ਸਾਡੇ ਸੇਵਾਦਾਰ ਕੌਣ ਹੁੰਦੇ ਹੈ, ਇਹ ਸਾਡੇ ਕੰਮ ਕਰਕੇ ਇਹ ਆਰਟੀਕਲ ਛਪਿਆ ਹੈ। ਐਂਡ ਜਦੋਂ ਆਪਾਂ ਆਪਣੇ ਕੰਮ ਦੇ ਨਾਲ ਲੋਕਾਂ ਨੂੰ ਦੱਸਦੇ ਹਾਂ ਆਪਾਂ ਕੌਣ ਆ, ਤੇ ਉਹ ਫਿਰ ਇੰਪ੍ਰੈਸ਼ਨ ਤੁਸੀਂ ਕਹਿ ਲਓ ਲਾਈਫ ਲੌਂਗ ਰਹਿੰਦਾ ਹੈ। ਤੇ ਇਸੇ ਮਸਲੇ ਤੇ ਆਪਾਂ ਅੱਜ ਗੱਲ ਕਰਾਂਗੇ ਕਿ ਨਾ ਕਿ ਸਿਰਫ ਆਪਾਂ ਲੋਕਾਂ ਨੂੰ ਦੱਸਣਾ ਹੈ ਕਿ ਆਪਾਂ ਕੌਣ ਹੈ, ਬਟ ਕਿਸ ਤਰ੍ਹਾਂ, ਕਿਸ ਸਪੈਸੀਫਿਕ ਐਕਸ਼ਨਸ ਦੇ ਨਾਲ, ਕਿਸ ਸਪੈਸੀਫਿਕ ਚੀਜ਼ਾਂ ਦੇ ਨਾਲ ਤੁਸੀਂ ਉਹਨਾਂ ਨੂੰ ਉਹ ਪੋਜ਼ਿਟਿਵ ਮੈਸੇਜ ਕਨਵੇ ਕਰ ਸਕਦੇ ਹੋ, ਇਹੀ ਚੀਜ਼ 'ਤੇ ਅੱਜ ਸਾਡੀ ਡਿਸਕਸ਼ਨ ਹੋਏਗੀ। ਅਤੇ ਮੇਰੇ ਗੈਸਟ ਵੀ ਮੈਨੂੰ ਜੁਆਇਨ ਕਰ ਰਿਹਾ ਇਸ ਚੀਜ਼ 'ਤੇ ਸਾਡੇ ਨਾਲ ਵਿਸ਼ੇ ਸ਼ੇਅਰ ਕਰਨ ਲਈ। ਬਟ ਮਿਲਦੇ ਹਾਂ ਇਸ ਛੋਟੇ ਜਿਹੀ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਸਾਰਿਆਂ ਦਾ ਸਵਾਗਤ ਹੈ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ। ਅਤੇ ਅੱਜ ਮੈਂ ਤੁਹਾਡੇ ਨਾਲ ਇਸ ਵਿਸ਼ੇ 'ਤੇ ਗੱਲ ਕਰਨਾ ਚਾਹੁੰਦੀ ਹਾਂ ਕਿ ਜਿੱਥੇ ਆਪਾਂ ਇੱਕ ਦੂਜੇ ਨਾਲ ਬਹੁਤ ਜ਼ਿਆਦਾ ਗੱਲ ਕਰਦੇ ਹਾਂ ਕਿ ਕਿਸ ਤਰ੍ਹਾਂ ਸਿੱਖ ਆਈਡੈਂਟੀ, ਸਿੱਖ ਪਹਿਚਾਣ ਅਤੇ ਜੋ ਸਿੱਖ ਇਤਿਹਾਸ ਹੈ, ਉਸ ਚੀਜ਼ ਨੂੰ ਆਪਾਂ ਅੱਗੇ ਵਧਾਉਣਾ ਹੈ ਆਪਣੀ ਕਮਿਊਨਿਟੀ ਵਿੱਚ ਵੀ, ਅਤੇ ਜੋ ਆਪਣੀ ਕਮਿਊਨਿਟੀ ਤੋਂ ਹੋਰ ਅੱਗੇ ਛੱਡ ਕੇ ਕਮਿਊਨਿਟੀਜ਼ ਹਨ ਜਿੱਥੇ ਆਪਾਂ ਰਹਿੰਦੇ ਹਾਂ, ਜਿਸ ਤਰ੍ਹਾਂ ਹੁਣ ਅਮੈਰੀਕਾ ਦੀ ਗੱਲ ਕਰ ਰਹੇ ਹਾਂ, ਜੋ ਬਾਕੀ ਕਮਿਊਨਿਟੀਜ਼ ਹਨ ਉਹਨਾਂ ਦੇ ਵਿੱਚ ਆਪਾਂ ਕਿਸ ਤਰ੍ਹਾਂ ਆਪਣੇ ਆਪ ਨੂੰ ਇੱਕ ਸਿੱਖ ਹੋਣ ਦੇ ਨਾਤੇ ਡਿਸਟਿੰਗੁਇਸ਼ ਕਰ ਸਕਦੇ ਹਾਂ। ਇਹਦੇ ਵਿੱਚ ਜਿਸ ਤਰ੍ਹਾਂ ਤੁਹਾਡੇ ਨਾਲ ਇੱਕ ਆਰਟੀਕਲ ਸ਼ੇਅਰ ਕੀਤਾ ਨਿਊਯਾਰਕ ਟਾਈਮਜ਼ ਦਾ, ਜੋ ਇਸ ਹਫ਼ਤੇ ਲਿਖ ਲਿਆ, ਉਹ ਸਾਡੇ ਕੰਮ ਨੂੰ, ਸਾਡੇ ਲੰਗਰ ਦੀ ਸੇਵਾ ਨੂੰ ਲੈ ਕੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਡੇ ਇਤਿਹਾਸ ਨੂੰ, ਸਾਡੇ ਆਈਡੈਂਟੀ ਨੂੰ ਰੈਕੋਗਨਾਈਜ਼ ਕਰਦਾ ਹੈ। ਅਤੇ ਇਸੇ ਵਿਸ਼ੇ 'ਤੇ ਹੋਰ ਗੱਲ ਕਰਨ ਲਈ ਮੈਨੂੰ ਸਾਡੇ ਅੱਜ ਗੈਸਟ ਜੁਆਇਨ ਕਰ ਰਹੇ ਹਾਂ। Please join me in welcoming Dr. Gurbaksh Singh Pandal, jo ke Cleveland State University vich physics de professor han. Dr. Pandal, toda program de vich swagat, sat sri akal. Ashmita ji te 10 Punjabi de smooth darshakan da bahut bahut dhanwad, saryan nu sat sri akal, adab ji. ਡਾਕਟਰ ਸਾਹਿਬ, ਥੈਂਕ ਯੂ ਸੋ ਮੱਚ ਤੁਸੀਂ ਅੱਜ ਟਾਈਮ ਕੱਢ ਕੇ ਸਾਡੇ ਨਾਲ ਜੁੜੇ। ਸਾਨੂੰ ਪਤਾ ਹੈ ਕਿ ਐਜ਼ ਅ ਫਿਜ਼ਿਕਸ ਪ੍ਰੋਫੈਸਰ ਤੁਸੀਂ ਆਮ ਸ਼ੋਰ ਕਾਫੀ ਬਿਜ਼ੀ ਰਹਿੰਦੇ ਹੋਏਗੇ, ਸਪੈਸ਼ਲੀ ਨਾਓ ਜਿੱਥੇ ਸਾਰੀ ਟੀਚਿੰਗ ਯੂ ਨੋ ਕਾਫੀ ਹਿਲ ਜੀ ਗਈ ਹੈ, ਅਤੇ ਤੁਸੀਂ ਆਮ ਸ਼ੋਰ ਨਵੇਂ ਤਰੀਕੇ ਨਾਲ ਆਪਣੇ ਲੈਸਨ ਪਲਾਨਸ, ਆਪਣੇ ਕਰਿਕੁਲਮ, ਆਪਣੀ ਕਲਾਸਿਸ ਨੂੰ ਕੰਡਕਟ ਕਰ ਰਹੇ ਹੋ। ਸੋ ਵੀ ਅਪਰੀਸ਼ੀਏਟ ਕਿ ਤੁਸੀਂ ਸਾਡੇ ਲਈ ਅੱਜ ਟਾਈਮ ਕੱਢਿਆ। ਡਾਕਟਰ ਸਾਹਿਬ, ਤੁਸੀਂ ਮੇਰੇ ਨਾਲ ਜਦੋਂ ਇਸ ਇੰਟਰਵਿਊ ਤੋਂ ਪਹਿਲੇ ਗੱਲ ਕਰ ਰਹੇ ਸੀ, ਤੁਸੀਂ ਬਹੁਤ ਹੀ ਵਧੀਆ ਕੁਝ ਇੰਸੀਡੈਂਟਸ ਸ਼ੇਅਰ ਕੀਤੇ ਆਪਣੇ ਐਕਸਪੀਰੀਅੰਸ ਦੇ ਵਿੱਚ, ਜੋ ਸਾਡੇ ਅੱਜ ਇਸ ਮੁੱਦੇ ਵਿੱਚ ਬਹੁਤ ਹੀ ਰੈਲੇਵੈਂਟ ਹਨ, ਬਹੁਤ ਹੀ ਵਧੀਆ ਤਰੀਕੇ ਨਾਲ ਫਿੱਟ ਹੁੰਦੇ ਆ ਇਸ ਗੱਲ ਵਿੱਚ। ਉਸ ਤੋਂ ਪਹਿਲੇ ਆਫਕੋਰਸ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ you have a very illustrious career, todi phd hegi physics vich, te tusi cleveland vich pichle 4 saalan to ik professor di taur te kam kara rahe ho, tusi publications vich vi bahut toda hath mahir hai, tusi bahut books publish bhi kitiyan, unhan nu review bhi kita hai, te tuhanu kafi awards bhi mile san. So once again thank you for joining us. Dr. sab sab to pehle mainu eh dasso ke toda jo ਇਨਵਾਇਰਮੈਂਟ ਹੈ ਜਿੱਥੇ ਤੁਸੀਂ ਪੜ੍ਹਾਉਂਦੇ ਹੋ, ਕਲੀਵਲੈਂਡ ਸਟੇਟ ਯੂਨੀਵਰਸਿਟੀ, ਕਿਸ ਤਰ੍ਹਾਂ ਦਾ ਮਾਹੌਲ ਹੈ ਉੱਥੇ, ਕਿਸ ਤਰ੍ਹਾਂ ਦੀ ਸਟੂਡੈਂਟ ਬਾਡੀ ਅਤੇ ਤੁਹਾਡੀ ਫੈਕਲਟੀ ਉੱਥੇ ਲੱਗਦੀ ਹੈ? ਅਸ਼ਮਿਤਾ ਜੀ, ਅੱਜ ਦਾ ਜਿਹੜਾ ਤੁਹਾਡਾ ਟੋਪਿਕ ਹੈ ਲੰਗਰ ਵਾਲਾ, ਇਹ ਬਹੁਤ ਮਹੱਤਵਪੂਰਨ ਟੋਪਿਕ ਹੈ, ਕਿਉਂਕਿ ਸਿੱਖ ਪਛਾਣ ਵਾਸਤੇ ਲੰਗਰ ਦੀ ਬੜੀ ਅਹਿਮ ਭੂਮਿਕਾ, ਕਿਉਂਕਿ ਲੰਗਰ ਸਿਰਫ ਇੱਕ ਸਾਡੇ ਸਿੱਖ ਫਿਲੋਸਫੀ ਦਾ ਇੱਕ ਅੰਗ ਹੈ। ਜਦੋਂ ਆਪਾਂ ਕਹਿੰਦੇ ਹਾਂ ਕਿ ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ, ਸੋ ਇਹ ਵੰਡ ਛਕੋ ਦਾ ਜਿਹੜਾ ਮੈਸੇਜ ਦੇ ਨਾਲ ਨਾਲ ਸਿੱਖਾਂ ਦੇ ਵਿੱਚ ਜਿਹੜੀ ਸੇਵਾ ਭਾਵਨਾ ਹੈ, ਕਿਸੇ ਦੀ ਹਮਦਰਦੀ ਹੈ, ਕਿਸੇ ਦੀ ਮਦਦ ਕਰਨੀ ਹੈ, ਉਹ ਸਾਰੀਆਂ ਗੱਲਾਂ ਲੰਗਰ ਦੇ ਵਿੱਚ ਆਉਂਦੀਆਂ ਨੇ। ਔਰ ਲੰਗਰ ਜਿਹੜਾ ਹੈ ਇਹ ਇੱਕ ਕਹਿਣੀ ਨਾਲੋਂ ਇਹ ਕਰਨੀ ਦੇ ਵਿੱਚ ਜ਼ਿਆਦਾ ਵਿਸ਼ਵਾਸ ਰੱਖਦਾ, ਕਿਉਂਕਿ ਜਦੋਂ ਅਸੀਂ ਕੁਛ ਕਰਕੇ ਦਿਖਾਉਂਦੇ ਹਾਂ ਕਿਸੇ ਕਮਿਊਨਿਟੀ ਨੂੰ, ਤਾਂ ਉਹਦਾ ਬਹੁਤ ਵੱਡਾ ਮੈਸੇਜ ਆਉਂਦਾ ਹੈ। ਮੈਂ ਜਿਹੜੀ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਕਿ ਮੈਂ ਪਿਛਲੇ 4 ਸਾਲ ਤੋਂ ਕਲੀਵਲੈਂਡ ਸਟੇਟ ਯੂਨੀਵਰਸਿਟੀ 'ਚ ਪੜ੍ਹਾਉਂਦਾ, ਅਤੇ ਸਾਡੇ ਮੇਰੇ ਜਿਹੜੇ ਸਟੂਡੈਂਟ ਨੇ ਉਹ ਆਲਮੋਸਟ ਵਾਈਟ ਨੇ, ਵਾਲੇ ਜਿਹੜੇ ਵਾਈਟ ਨੇ, ਅਤੇ ਸਾਰੇ ਪ੍ਰੋਫੈਸ਼ਨਲ ਹੁੰਦੇ ਨੇ, ਜਿਨ੍ਹਾਂ ਨੇ ਮੈਡੀਸਨ ਵਿੱਚ ਜਾਣਾ ਹੁੰਦਾ ਜਾਂ ਉਹਨਾਂ ਨੇ ਫਿਜੀਓਥੈਰੇਪੀ ਵਿੱਚ ਜਾਣਾ ਹੁੰਦਾ ਜਾਂ ਫਾਰਮੇਸੀ ਵਿੱਚ ਜਾਂ ਡੈਂਟਿਸਟੀ, ਸਮਥਿੰਗ ਲਾਈਕ ਦੈਟ। 120 ਸਟੂਡੈਂਟ, ਦੋ ਬੈਚਸ ਮੇਰੇ ਕੋਲ ਹੁੰਦੇ ਨੇ, 120 ਬੱਚੇ ਹੁੰਦੇ ਨੇ।
और जिस दिन मैं पहले दिन जाना है क्योंकि मैं पूरा टरबंड अपना सिखी सूख दे विच जाना ते पहले दिन मैं जाके दसदा कि मैं कौन है, मैं कित्थों आया हाँ, मेरा कल्चर की है, मेरा धर्म की है, मेरे धर्म के बेसिक प्रिंसीपल की है, मेरी दाढ़ी का की मतलब है, मैं कड़ा पाया ते दा की मतलब है, मेरी पग का की मतलब है। और फिर कई बार बच्चे पूछ लेंगे तुम पग वक्री वक्री क्यों बांधते हो, फिर उन्होंने दसीदा कि पग मैं जो वक्री वक्री बांधना तो मेरा यदा मकसद ये है। जी तो क्योंकि जो तुम बच्चा जो वाइट यूथ है ये साढ़े बच्चे बहुत सिंसियर, वेरी इंटेलीजेंट, वेरी ट्रांसपेरेंट, वेरी आनेस्ट एंड दे डोंट नो के वट इज सिखिज्म, मैं सिखिज्म ये की है, मुसलमानों वखरा है, ये कौन लोग ने। पर जो उन्होंने दसीदा तो फिर उन्होंने ये बड़ा चंगा लगता है कि असी एक वक्री किस्म की जी सा धर्म है, सिर्फ 500 साल पुराना है और असी इसे रिलीजियस गुरु को नहीं मानते, असी एक बुक न फॉलो करते हैं, साडा गुरु ग्रंथ साहब है जिहदा बेसिकली इट वे ऑफ लाइफ जिहड़ा साडा है, और उहदे विच सारा दसदे हैं कि साडे बेसिक प्रिंसीपल की है, लंगर की साड़ी प्रथा की है। और वह बच्चे बड़े हैरान होंगे कि तुम ये की फ्री देंदे हो, तुम फ्री किचन हो। कई बार मैंने पुछते कि जे असी आईए तुहाडे गुरुद्वारे की सानू तुसी फ्री दोगे, फिर बच्चे दसीदा हैगा कि हाँ एनी वन कैन ज्वाइन अस। और बच्चों ना जो तुम बड़ा इंटरैक्ट करते हो वाइट यूथ ना तुम इंटरैक्ट करते हो तो उन्होंने कई तरह की गलत फहमियां दूर होंदिया ने। और मैंने बड़ा चंगा लगता है कि पिछले 4 साल तो, और मेरे को फिर बच्चे पूछते हैं जी जे असी सिखिज्म बारे होर ज्यादा पढ़ना हो सू कि पता लग सकता है। तो फिर उन्होंने मैं एक पावर पॉइंट प्रेजेंटेशन बनाई हुई है जिस बेसिक प्रिंसीपल साढ़े सिख सिद्धांत की है, साढ़े 10 गुरु कौन सके, साढ़े जिहड़े होर जिहड़े बेसिक दीयां गल्लां मैं उह उन्हां नूं फिर ईमेल कर दिंदा कि दिस इज दी बेसिक जिहड़े प्रिंसीपल ने सिखिज़म दे, तुसीं इहनां नूं फॉलो करो। और उहदे नाल की हुंदा कि तुहाडा जदों तुसीं टर्बन दे बन्ह के तुसीं इक दस्तार बन्ह के यूनिवर्सिटी च कल्ले जा रहे हो तां उहदे विच सारे बच्चिआं दे विच क्यूरियोसिटी पैदा हुंदी है कि इह कौण ने। और जदों बच्चिआं नूं इह पता लगदा हैगा कि इह साडे फिजिक्स दे प्रोफेसर ने ते फिर उहनां नूं पता लगदा कि इस इहदा उह पुछदे ने फिर इनक्वायर करदे ने कि इहदा धर्म किहड़ा है। फिर उस तों बाद तां दिया जदों ਇਹ ਮਲਟੀਪਲਾਈ ਹੁੰਦਾ ਹੈਗਾ ਕਿਉਂਕਿ ਹਰ ਸਮੈਸਟਰ ਵਿੱਚ ਮੇਰੇ ਕੋਲ 120 ਬੱਚੇ ਪੜ੍ਹਦੇ ਨੇ, ਸਾਲ ਵਿੱਚ 250 ਬੱਚਾ ਹੋ ਗਿਆ। ਜੇ 4 ਸਾਲ ਹੋ ਗਏ ਨੇ ਇਹ ਤਾਂ ਮਤਲਬ 1000 ਬੱਚਾ ਮੇਰੇ ਕੋਲ ਪੜ੍ਹ ਕੇ ਗਿਆ ਹੈ। ਆਪਣੇ ਪਰਿਵਾਰ ਤੱਕ ਉਹ ਮੈਸੇਜ ਆਏਗਾ ਕਿ ਸਿੱਖਿਜ਼ਮ ਕੌਣ ਨੇ, ਇਹ ਸਾਨੂੰ ਸਾਡਾ ਪ੍ਰੋਫੈਸਰ ਸੀਗਾ ਸਾਰਾ ਹੈ। ਸੋ ਇਹ ਗੱਲਾਂ ਜਿਹੜੀਆਂ ਨੇ ਬੜੀਆਂ ਇੰਪੋਰਟੈਂਟ ਨੇ ਕਿ ਜਦੋਂ ਤੁਸੀਂ ਵਾਈਟ ਕਮਿਊਨਿਟੀ ਵਿੱਚ ਵਿਚਰਨਾ ਹੈ, ਜਦੋਂ ਤੁਸੀਂ ਉਹਨਾਂ ਨਾਲ ਕੰਮ ਕਰਨਾ ਹੈ ਤੇ ਉਹਨਾਂ ਨੂੰ ਦੱਸੋ ਕਿ ਸਾਡਾ ਆਪਣੇ ਐਕਸ਼ਨ ਦੇ ਨਾਲ ਦੱਸੋ ਕਿ ਤੁਸੀਂ ਅਸੀਂ ਕੌਣ। ਕਈ ਵਾਰ ਅਸੀਂ ਬੋਲਣ ਨਾਲੋਂ ਤੁਹਾਡੀ ਐਕਸ਼ਨ ਦੇ ਸਪੀਕ ਲਾਊਡਰ ਦੈਨ ਵਟਐਵਰ ਯੂ ਕੈਨ ਸਪੀਕ, ਕਿਉਂਕਿ ਐਕਸ਼ਨਸ ਆਰ ਮੋਰ ਇੰਪੋਰਟੈਂਟ। ਔਰ ਮੈਨੂੰ ਇਹ ਦੱਸਦੇ ਆ ਅਸ਼ਮਿਤਾ ਜੀ, ਬੜਾ ਚੰਗਾ ਲੱਗਦਾ ਹੈਗਾ ਕਿ ਮੇਰੇ ਬੱਚੇ ਜਾਂ ਜਿੰਨੇ ਮੇਰੇ ਸਟੂਡੈਂਟ ਨੇ ਬੜਾ ਚੰਗਾ ਲੱਗਦਾ ਉਹਨਾਂ ਨੂੰ ਪੜ੍ਹਾਉਣਾ। ਔਰ ਮੇਰਾ ਚੇਅਰ ਇੱਕ ਦਿਨ ਮੈਨੂੰ ਕਹਿ ਰਿਹਾ ਸੀਗਾ ਕਿ ਡਾਕਟਰ ਪੰਡਾਲ ਕਿ ਆਈ ਹੋਪ ਆਲ ਮਾਈ ਟੀਚਰ ਸ਼ੁਡ ਬੀ ਲਾਈਕ ਯੂ, ਸੋ ਦਿਸ ਇਜ਼ ਅ ਗੁੱਡ ਕੰਪਲੀਮੈਂਟ ਆਈ ਥਿੰਕ। ਬਿਲਕੁਲ ਜੀ, ਹਾਂਜੀ ਬਿਲਕੁਲ। ਔਰ ਮੇਰੇ ਸਾਰੇ ਸਟਾਫ ਦੇ ਵਿੱਚ ਵੀ ਮੇਰਾ ਖਿਆਲ ਮੈਂ ਇਕੱਲਾ ਇੰਡੀਅਨ ਹੈਗਾ ਤੇ ਟਰਬੰਡ ਹੈਗਾ ਤੇ ਬੜੇ ਪਿਆਰ ਕਰਦੇ ਨੇ ਸਾਰੇ ਜਿਹਨੇ ਟੀਚਿੰਗ ਕਰਦੇ ਨੇ। ਸੋ ਦਿਸ ਇਜ਼ ਵਨ ਵੇ ਕਿ ਜਦੋਂ ਅਸੀਂ ਯੂਥ ਨੂੰ ਨਾਲ ਜੋੜ ਸਕਦੇ ਹਾਂ, ਵਾਈਟ ਯੂਥ ਨੂੰ ਮੈਸੇਜ ਕਰ ਸਕਦੇ ਹਾਂ ਕਿਉਂਕਿ ਉਹਨਾਂ ਵਾਸਤੇ ਮੈਸੇਜ ਜਾਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੀ ਜੀ, ਖਾਸ ਕਰਕੇ ਜਦੋਂ ਆਪਾਂ ਯੂਥ ਦੀ ਗੱਲ ਕਰਦੇ ਹਾਂ ਪ੍ਰੋਫੈਸਰ, ਸਪੈਸ਼ਲੀ ਯੂਨੀਵਰਸਿਟੀ ਜਾਂ ਸਕੂਲ ਦੀ ਸੈਟਿੰਗ ਦੇ ਵਿੱਚ, ਕੋਈ ਵੀ ਉਸ ਸੈਟਿੰਗ ਵਿੱਚ ਸਿੱਖਣ ਆਉਂਦਾ ਹੈ, ਉਹਨਾਂ ਦਾ ਓਪਨ ਮਾਈਂਡ ਹੁੰਦਾ ਹੈ, ਉਹਨਾਂ ਨੂੰ ਤੁਸੀਂ ਸਿਖਾ ਸਕਦੇ ਹੋ, ਉਹਨਾਂ ਨੂੰ ਦੱਸ ਸਕਦੇ ਹੋ, ਬਿਕੋਜ਼ ਉਹ ਉਸ ਚੀਜ਼ ਨੂੰ ਰਿਸੀਵ ਕਰਨ ਲਈ ਬੈਠੇ ਹੈ। ਅਤੇ ਖਾਸ ਕਰਕੇ ਜੋ ਯੰਗਰ ਜਨਰੇਸ਼ਨ ਹੋ ਜਾਂਦੀ ਹੈ, ਉਹਨਾਂ ਦੇ ਕੁਛ ਆਪਾਂ ਕਹਿ ਸਕਦੇ ਹਾਂ ਪ੍ਰੀਕਨਸੀਵਡ ਨੋਸ਼ਨਸ, ਮਤਲਬ ਜੋ ਪਹਿਲੇ ਤੋਂ ਉਹਨਾਂ ਦੇ ਦਿਮਾਗ 'ਚ ਖਿਆਲ ਹਲੇ ਇੰਨੇ ਨਹੀਂ ਜੰਮੇ ਹੁੰਦੇ ਬਿਕੋਜ਼ ਉਹ ਯੰਗ ਹੈ, ਅਤੇ ਤੁਸੀਂ ਉਸ ਲੈਵਲ 'ਤੇ ਉਹਨਾਂ ਨੂੰ ਆਪਣੇ ਬਾਰੇ ਦੱਸ ਰਹੇ ਹੋ ਐਂਡ ਉਹ ਅੱਗੇ ਜਾ ਕੇ ਇੱਕ ਤੌਰ 'ਤੇ ਆਪਣੀ ਸਿੱਖੀ ਦੇ ਉਹ ਮਾਊਥਪੀਸ ਬਣ ਰਹੇ ਹਨ। ਯੂਨੋ, ਅਗਰ ਉਹ ਕਦੀ ਵੀ ਕਿਸੇ ਸਿੱਖ ਨੂੰ ਦੇਖਣਗੇ, ਉਹਨਾਂ ਨੂੰ ਤੁਹਾਡੇ ਇਨਕਾਊਂਟਰ ਕਰਕੇ, ਤੁਹਾਡੇ ਐਕਸਪੀਰੀਅੰਸ ਕਰਕੇ ਕਮ ਸੇ ਕਮ ਇਹ ਪਤਾ ਹੋਏਗਾ ਕਿ ਇਹ ਦਸਤਾਰ ਕਿਉਂ ਪਾਉਂਦੇ ਹੈ, ਇਹਨਾਂ ਦੇ ਗੁਰਦੁਆਰੇ ਕਿਸ ਤਰ੍ਹਾਂ ਹੁੰਦੇ, ਇਹਨਾਂ ਦੀ ਲੰਗਰ ਕਿਸ ਤਰ੍ਹਾਂ ਹੁੰਦੀ ਹੈ, ਇਹਨਾਂ ਦੇ ਗੁਰੂ ਕੌਣ ਹਨ। ਅਤੇ ਐਟਲੀਸਟ ਉਹ ਜਿਸ ਤਰ੍ਹਾਂ ਆਪਾਂ ਇਗਨੋਰੈਂਸ ਕਹਿੰਦੇ ਹਾਂ,
ਉਹ ਚੀਜ਼ ਹੌਲੀ ਹੌਲੀ ਤੁਸੀਂ ਖਤਮ ਕਰ ਰਹੇ ਹੋ ਆਪਣੇ ਸਿਰਫ ਆਪਣੇ ਕਾਰੋਬਾਰ ਆਪਣੇ ਕੰਮ ਕਾਰਜ ਵਿੱਚ ਸੋ ਆਈ ਥਿੰਕ ਵਾਂਸ ਅਗੇਨ ਜੋ ਸਾਡਾ ਅੱਜ ਦਾ ਥੀਮ ਹੈ ਕਿ ਤੁਸੀਂ ਆਪਣੇ ਕੰਮ ਦੇ ਨਾਲ ਲੋਕਾਂ ਨੂੰ ਦੱਸੋ ਕਿ ਆਪਾਂ ਕੌਣ ਆ ਖਾਸ ਕਰਕੇ ਸਾਡੀ ਕਮਿਊਨਿਟੀ ਤੋਂ ਬਾਹਰ ਵਾਲੇ ਜੋ ਕਮਿਊਨਿਟੀਜ਼ ਹਨ ਡਾਕਟਰ ਸਾਹਿਬ ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕ ਰਹੇ ਹਾਂ ਤੁਸੀਂ ਸਾਡੇ ਨਾਲ ਜੁੜੇ ਰਹੋ ਵਿਊਅਰਸ ਤੁਸੀਂ ਵੀ ਜੁੜੇ ਰਹੋ ਤੁਹਾਡੀ ਕਾਲਸ ਜ਼ਰੂਰ ਚੁੱਕਾਂਗੇ ਅਤੇ ਕਨਵਰਸੇਸ਼ਨ ਡਾਕਟਰ ਪੰਡਾਲ ਨਾਲ ਇਸੇ ਤਰ੍ਹਾਂ ਜਾਰੀ ਰਹੇਗੀ ਬ੍ਰੇਕ ਤੋਂ ਬਾਅਦ ਬ੍ਰੇਕ ਤੋਂ ਬਾਅਦ ਸਾਰਿਆਂ ਦਾ ਸਵਾਗਤ ਹੈ ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਅਤੇ ਗੱਲ ਹੋ ਰਹੀ ਹੈ ਕਿ ਅਗਰ ਆਪਾਂ ਸੱਚੀ ਵਿੱਚ ਆਪਣੀ ਸਿੱਖ ਪਹਿਚਾਣ ਸਿੱਖ ਆਈਡੈਂਟੀ ਨੂੰ ਅੱਗੇ ਲੈ ਕੇ ਜਾਣਾ ਹੈ ਸਾਨੂੰ ਕਿਸ ਤਰ੍ਹਾਂ ਦੇ ਐਕਸ਼ਨਸ ਦੇ ਨਾਲ ਉਸ ਚੀਜ਼ ਨੂੰ ਗਰੋ ਕਰਨਾ ਚਾਹੀਦਾ ਹੈ ਅਤੇ ਇਸ ਗੱਲ 'ਤੇ ਸਾਡੇ ਨਾਲ ਡਿਸਕਸ ਕਰਨ ਲਈ ਸਾਨੂੰ ਜੁਆਇਨ ਕਰ ਰਹੇ ਸਾਡੇ ਗੈਸਟ ਡਾਕਟਰ ਗੁਰਬਖਸ਼ ਸਿੰਘ ਪੰਡਾਲ ਜੋ ਕਿ ਪ੍ਰੋਫੈਸਰ ਆਫ ਫਿਜ਼ਿਕਸ ਹਨ ਕਲੀਵਲੈਂਡ ਸਟੇਟ ਯੂਨੀਵਰਸਿਟੀ ਵਿੱਚ ਡਾਕਟਰ ਪੰਡਾਲ ਤੁਹਾਡਾ ਸ਼ੋਅ ਵਿੱਚ ਇੱਕ ਵਾਰੀ ਫਿਰ ਸਵਾਗਤ ਡਾਕਟਰ ਸਾਹਿਬ ਤੁਹਾਡੀ ਇੱਕ ਬਹੁਤ ਹੀ ਪਿਆਰੀ ਇੰਟਰਸਟਿੰਗ ਇੰਪੋਰਟੈਂਟ ਸਟੋਰੀ ਮੈਂ ਸ਼ੇਅਰ ਕਰਨਾ ਚਾਹੁੰਦੀ ਹਾਂ ਬਟ ਕੁਛ ਵਿਊਅਰਸ ਸਾਡੇ ਨਾਲ ਜੁੜ ਚੁੱਕੇ ਹੈ ਜੋ ਆਪਣੇ ਵਿਚਾਰ ਸਾਂਝੇ ਕਰਨਾ ਚਾਹੁੰਦੇ ਪਹਿਲੇ ਉਹਨਾਂ ਤੋਂ ਸੁਣ ਲੈਂਦੇ ਸਤਿ ਸ਼੍ਰੀ ਅਕਾਲ ਤੁਸੀਂ ਆਨ ਏਅਰ ਹੋ ਹੈਲੋ ਭੈਣ ਜੀ ਸਤਿ ਸ਼੍ਰੀ ਅਕਾਲ ਮੈਂ ਦੀਪਾਲ ਸਿੰਘ ਬੋਲਦਾ ਸਤਿ ਸ਼੍ਰੀ ਅਕਾਲ ਜੀ ਦੱਸੋ ਹਾਂਜੀ ਦੇਖੋ ਭੈਣ ਜੀ ਆਪਾਂ ਨੂੰ ਅਮਰੀਕਾ ਚ ਆਇਆਂ ਨੂੰ ਲਗਭਗ 130 ਸਾਲ ਹੋ ਗਿਆ ਤੇ ਆਪਾਂ ਸਾਊਥ ਏਸ਼ੀਆ ਦੇ ਉਹ ਪਹਿਲੇ ਸਿੱਖ ਲੋਕ ਆ ਜਿਹੜੇ ਅਮਰੀਕਾ ਚ ਆਏ ਸੀ ਪੂਰੇ ਸਾਊਥ ਏਸ਼ੀਆ ਚੋਂ ਦਲੀਪ ਸਿੰਘ ਸੋਹੂ ਦਾ ਪਹਿਲਾ ਸਿੱਖ ਫਸਟ ਅਮੈਰੀਕਨ ਏਸ਼ੀਅਨ ਜਿਹੜਾ ਪਹਿਲਾ ਕਾਂਗਰਸਮੈਨ ਬਣਿਆ ਸੀ ਅਮਰੀਕਾ ਦੇ ਅੰਦਰ ਜੀ ਦੇਖੋ ਏਸ਼ੀਆ ਕਿੱਡਾ ਵੱਡਾ ਕੰਟੀਨੈਂਟ ਆ ਇਹਦੇ ਪ੍ਰਾਊਡ ਕਿੱਡਾ ਵੱਡਾ ਪ੍ਰਾਊਡ ਆ ਵੀ ਪੂਰੇ ਏਸ਼ੀਅਨ ਕੰਟੀਨੈਂਟ ਦੇ ਵਿੱਚੋਂ ਸਾਡਾ ਪਹਿਲਾ ਸਿੱਖ ਦਲੀਪ ਸਿੰਘ ਸੋਹੂ ਦਾ ਏਸ਼ੀਅਨ ਅਮੈਰੀਕਨ ਕਾਂਗਰਸਮੈਨ ਬਣਿਆ ਸੀ ਇਹ ਡਾਕਟਰ ਸਾਹਿਬ ਨਾਲ ਮੈਂ ਕਹਿੰਦਾ ਵੀ ਕਿਉਂਕਿ ਦੇਖੋ ਭੈਣ ਜੀ ਜਿਹੜਾ ਅਮੈਰੀਕਾ ਹੈ ਨਾ ਇੱਕ ਕਦਰਦਾਨਾਂ ਦਾ ਦੇਸ਼ ਆ ਇੱਥੇ ਜਿਹੜੇ ਵੀ ਲੋਕ ਆਏ ਚਾਹੇ ਉਹ ਯੂਰਪੀ ਨੇ ਸਾਰਿਆਂ ਨੇ ਫਸਟ ਸੈਕਿੰਡ ਜਨਰੇਸ਼ਨ ਉਹਨਾਂ ਨੇ ਬਹੁਤ ਸਟਰਗਲ ਕੀਤੀ ਆ ਜਦੋਂ ਆਪਾਂ ਕੋਈ ਵੀ ਇਹਨਾਂ ਨੂੰ ਹੈਲਪ ਦਿੰਦੇ ਹਾਂ ਇਹ ਤਾਂ ਤੁਸੀਂ ਲੰਗਰ ਦੀ ਗੱਲ ਕਰਦੇ ਇਹਨਾਂ ਨੂੰ ਤਾਂ ਵੈਸੇ ਹੀ ਤੁਸੀਂ ਗੱਡੀ ਰੋਕ ਕੇ ਕਿਸੇ ਨੂੰ ਜਾਣ ਦਿਓ ਤੇ ਉਹਦਾ 1000 ਵਾਰ ਥੈਂਕਸ ਕਰਦਾ ਇਸ ਕਰਕੇ ਅਮੈਰੀਕਨ ਲੋਕ ਆ ਜਿਹੜੇ ਇੱਕ ਬੜੇ ਕਦਰਦਾਨ ਲੋਕ ਆ ਇਹ ਇਨਸਾਨੀਅਤ ਨੂੰ ਪਿਆਰ ਕਰਦੇ ਮੈਨੂੰ ਕਈ ਵਾਰੀ ਅਮੈਰੀਕਨ ਪੁੱਛਦੇ ਹੁੰਦੇ ਵਟ ਇਜ਼ ਅ ਸਿੱਖ ਮੈਂ ਕਿਹਾ ਸਿੱਖ ਮੈਂ ਇਹਨੂੰ ਕਿਹਾ ਮੈਂ ਕਿਹਾ ਤੂੰ ਹਾਰਡ ਕੰਮ ਕਰਦਾ ਕਹਿੰਦਾ ਜੈਸ ਮੈਂ ਕਿਹਾ ਤੂੰ ਟੈਕਸ ਦਿੰਦਾ ਜੈਸ ਮੈਂ ਕਿਹਾ ਤੂੰ ਇਨਸਾਫ਼ ਨਹੀਂ ਖੜਾ ਜੈਸ ਮੈਂ ਕਿਹਾ ਤੈਨੂੰ ਜੂਆ ਰੇ ਸਿੱਖ ਸਿੱਖ ਦਾ ਮਤਲਬ ਵੀ ਜੱਤ ਨਹੀਂ ਖੜਨਾ ਹੁੰਦਾ ਡਾਕਟਰ ਸਾਹਿਬ ਨੂੰ ਕਹਿੰਦਾ ਵੀ ਧਰਮ ਦੇ ਨਾਲ ਨਾਲ ਸਿੱਖ ਹਿਸਟਰੀ ਨੂੰ ਵੀ ਦੱਸਿਆ ਕਰੋ ਕਿ ਅਸੀਂ 18ਵੀਂ ਸਦੀ ਦੇ ਵਿੱਚ ਪੂਰਾ 100 ਸਾਲ ਇਨਸਾਨੀਅਤ ਲਈ ਲੜੇ ਆ ਸਾਡੀ ਤਲਵਾਰ ਤਾਂ ਲਹੂ ਨਹੀਂ ਸੁੱਕਿਆ ਉਸ ਤੋਂ ਬਾਅਦ 19ਵੀਂ ਦੀ ਅੱਧ ਤੱਕ ਮਹਾਰਾਜਾ ਰਣਜੀਤ ਸਿੰਘ ਦੀ ਸਾਰੀ ਹਿਸਟਰੀ ਪੜ੍ਹ ਕੇ ਦੇਖ ਲਓ ਇੱਕ ਦਿਨ ਵੀ ਉਹ ਬੰਦੇ ਨੇ ਚੈਨ ਨਾਲ ਨਹੀਂ ਦੇਖਿਆ ਆਪਾਂ ਬਹੁਤ ਵੱਡਾ ਹਿੱਸਾ ਖਾਸ ਕਰਕੇ ਸਾਊਥ ਏਸ਼ੀਆ ਦੇ ਵਿੱਚ ਸਿੱਖਾਂ ਦਾ ਐਡਾ ਵੱਡਾ ਯੋਗਦਾਨ ਹੈ ਅਗਰ ਫਿਊਚਰ ਦੇ ਵਿੱਚ ਅਮਰੀਕਾ ਨੇ ਟਰੂ ਡੈਮੋਕ੍ਰੇਸੀ ਸਾਊਥ ਏਸ਼ੀਆ ਦੇ ਲਿਆਉਣੀ ਪਊਗੀ ਉਹਨਾਂ ਨੂੰ ਸਿੱਖਾਂ ਦੇ ਪਿੱਛੇ ਖੜਨਾ ਪਊਗਾ ਓਕੇ ਭੈਣ ਜੀ ਥੈਂਕ ਯੂ ਜੀ ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ ਜਿਸ ਤਰ੍ਹਾਂ ਸਾਡੇ ਕਾਲਰ ਨੇ ਸਾਡੇ ਨਾਲ ਕਮੈਂਟ ਸ਼ੇਅਰ ਕੀਤਾ ਹੈ ਇੱਥੇ ਇੱਕ ਗੱਲ ਮੈਂ ਜ਼ਰੂਰ ਪੁਆਇੰਟ ਆਊਟ ਕਰਨਾ ਚਾਹਾਂਗੀ ਕਿ ਜਿੱਥੇ ਆਪਣੀ ਸਿੱਖ ਹਿਸਟਰੀ ਦੀ ਗੱਲ ਆਉਂਦੀ ਇੰਨੀ ਇਹ ਰਿਚ ਹੈ ਇੰਨੀ ਜ਼ਿਆਦਾ ਉਹਦੇ ਵਿੱਚ ਚੀਜ਼ਾਂ ਹੈ ਜੋ ਆਮ ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿ ਉਹਦੇ ਵਿੱਚ ਤੁਸੀਂ ਅਗਰ ਪੜ੍ਹੋ ਸਿੱਖੋ ਕਿੰਨੀ ਜ਼ਿਆਦਾ ਨੌਲੇਜ ਹੈ ਜੋ ਨਾ ਕਿ ਸਿਰਫ ਸਿੱਖ ਇਤਿਹਾਸ ਦੇ ਵਿੱਚ ਤੁਹਾਨੂੰ ਦੱਸਦੀ ਹੈ ਬਟ ਪੂਰੀ ਦੁਨੀਆ ਦੇ ਇਤਿਹਾਸ ਵਿੱਚ ਉਹ ਕਨੈਕਟਡ ਹੈ ਬਟ ਜਿੱਥੇ ਆਪਾਂ ਵੱਖਰੀ ਕਮਿਊਨਿਟੀਜ਼ ਦੀ ਗੱਲ ਕਰਦੇ ਹਾਂ ਗੋਰਿਆਂ ਦੀ ਜਾਂ ਕਾਲਿਆਂ ਦੀ ਜਿੱਥੇ ਵੀ ਤੁਸੀਂ ਰਹਿੰਦੇ ਹੋ ਜੋ ਵੀ ਤੁਹਾਡੀ ਲੋਕਲ ਕਮਿਊਨਿਟੀ ਦਾ ਮੇਕਅਪ ਹੈਗਾ ਉਹਦੇ ਵਿੱਚ ਤੁਸੀਂ ਕੁਛ ਪਹਿਲੇ ਇਨੀਸ਼ੀਅਲ ਸਟੈਪਸ ਲੈ ਕੇ ਹੀ ਉਸ ਇਤਿਹਾਸ ਤੱਕ ਪਹੁੰਚ ਸਕਦੇ ਹੋ ਰਾਈਟ ਪਹਿਲੇ ਤਾਂ ਉਹ ਤੁਹਾਨੂੰ ਦੇਖਦੇ ਹੈ ਕਿ ਤੁਸੀਂ ਵੱਖਰੇ ਲੱਗਦੇ ਹੋ ਤੁਹਾਡਾ ਸਕਿਨ ਕਲਰ ਬਰਾਊਨ ਹੈ ਫਿਰ ਉਹ ਦੇਖਦੇ ਹੈ ਕਿ ਤੁਸੀਂ ਦਸਤਾਰ ਬੰਨਦੇ ਹੋ ਤੁਸੀਂ ਪੱਗ ਬੰਨਦੇ ਹੋ ਜਾਂ ਤੁਸੀਂ ਆਪਣੇ ਗੁਰਦੁਆਰੇ ਸੂਟ ਪਾ ਕੇ ਜਾਂਦੇ ਹੋ ਰਾਈਟ ਅਤੇ ਇੱਕ ਇੱਕ ਚੀਜ਼ ਉਹ ਨੋਟਿਸ ਕਰਦੇ ਅਤੇ ਉਸ ਚੀਜ਼ ਦੇ ਰਾਹੀਂ ਹੀ ਉਸ ਚੀਜ਼ ਨੂੰ ਲੈ ਕੇ ਆਪਾਂ ਦੱਸ ਸਕਦੇ ਆਪਾਂ ਕੌਣ ਆ ਰਾਈਟ ਜਦੋਂ ਉਹਨਾਂ ਦਾ ਇੰਟਰਸਟ ਬਣ ਜਾਂਦਾ ਸਾਡਾ ਉਹ ਕੰਮ ਦੇਖਦੇ ਹੈ ਸਾਡੇ ਜੋ ਰੀਤੀ ਰਿਵਾਜ਼ ਹਨ ਜਿੱਦਾਂ ਲੰਗਰ ਦੀ ਸੇਵਾ ਜੋ ਸਾਡੇ ਮਤਲਬ ਤੁਸੀਂ ਕਹਿ ਸਕਦੇ ਹੋ ਪਿੱਲਰਸ ਹੈਗੇ ਸਾਡੇ ਇਸ ਸਿੱਖੀ ਧਰਮ ਦੇ ਸਾਡੇ ਕਲਚਰ ਦੇ ਉਸ ਚੀਜ਼ ਨੂੰ ਉਹ ਬਾਅਦ 'ਚ ਫਿਰ ਆਪਾਂ ਉਹਨਾਂ ਨੂੰ ਦੱਸ ਸਕਦੇ ਹਾਂ ਪਹਿਲੇ ਤਾਂ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਸਾਡਾ ਕਿਸ ਤਰ੍ਹਾਂ ਦਾ ਸਾਡੀ ਆਈਡੈਂਟੀ ਸ਼ੁਰੂ ਕਿੱਥੋਂ ਹੁੰਦੀ ਹੈ ਰਾਈਟ ਅਤੇ ਇਸ ਚੀਜ਼ ਨੂੰ ਲੈ ਕੇ ਡਾਕਟਰ ਸਾਹਿਬ ਤੁਹਾਡਾ ਇੱਕ ਬਹੁਤ ਹੀ ਇੰਟਰਸਟਿੰਗ ਇੰਸੀਡੈਂਟ ਹੋਇਆ ਜੋ ਮੈਂ ਚਾਹੁੰਦੀ ਹਾਂ ਤੁਸੀਂ ਜ਼ਰੂਰ ਸਾਡੇ ਵਿਊਅਰਸ ਨਾਲ ਪਲੀਜ਼ ਸ਼ੇਅਰ ਕਰੋ ਹਾਂਜੀ ਅਸ਼ਮਿਤਾ ਜੀ ਉਹ ਇਸ ਵਾਸਤੇ ਨਾ ਸਾਡੇ ਜਿਹੜੇ ਪਹਿਲਾਂ ਇੱਥੇ ਅਮਰੀਕਾ 'ਚ ਆਏ ਨੇ ਉਹ ਇਹਦਾ ਕ੍ਰੈਡਿਟ ਸਾਰਾ ਉਹਨਾਂ ਨੂੰ ਜਾਂਦਾ ਹੈ ਇਹ ਹੋਇਆ ਇਸ ਤਰ੍ਹਾਂ ਕਿ ਮੈਂ ਇੱਕ ਦਿਨ
ਕਮਿਊਨਿਟੀ ਸੈਂਟਰ ਜਾ ਰਿਹਾ ਸੀਗਾ ਤੇ ਮੈਨੂੰ ਮੈਂ ਐਂਟਰ ਕਰਨ ਲੱਗਾ ਤੇ ਇੱਕ ਗੋਰਾ ਕਮਿਊਨਿਟੀ ਸੈਂਟਰ ਚੋਂ ਬਾਹਰ ਨਿਕਲਿਆ ਤੇ ਮੈਨੂੰ ਰੋਕ ਕੇ ਕਹਿੰਦਾ ਕਿ ਡਾਕਟਰ ਸਿੰਘ ਆਈ ਹੈਵ ਅ ਮੈਡੀਕਲ ਇਸ਼ੂ ਕੈਨ ਯੂ ਹੈਲਪ ਮੀ ਅੱਛਾ ਮੈਂ ਤੁਹਾਨੂੰ ਉਹ ਜਾਣਦਾ ਨਹੀਂ ਸੀਗਾ ਮਤਲਬ ਹੀ ਵਾਸ ਸਟ੍ਰੇਂਜਰ ਮੈਂ ਕਿਹਾ ਸੌਰੀ ਆਈ ਮੈਂ ਡਾਕਟਰ ਬਟ ਆਈ ਐਮ ਨਾਟ ਅ ਫਿਜ਼ੀਸ਼ੀਅਨ ਆਈ ਕੈਨ ਨਾਟ ਹੈਲਪ ਯੂ ਜੀ ਤੇ ਮੈਂ ਸਰਪ੍ਰਾਈਜ਼ ਹੋ ਗਿਆ ਕਿ ਵਾਈ ਹੀ ਕਾਲਡ ਮੀ ਅ ਡਾਕਟਰ ਧਾਰਨਾ ਬਣੀ ਹੋਈ ਕਿ ਜਿਹੜਾ ਪੱਗ ਵਾਲਾ ਉਹ ਡਾਕਟਰ ਹੈ ਆਪਣੀ ਟਰਬਨ ਜਿਹੜਾ ਸਿੱਖ ਪਛਾਣ ਬਣਾਈ ਰੱਖੀ ਔਰ ਗੋਰਿਆਂ ਦੇ ਵਿੱਚ ਇੱਕ ਇੰਪ੍ਰੈਸ਼ਨ ਗਿਆ ਕਿ ਇਹ ਬਹੁਤ ਵਧੀਆ ਬੰਦੇ ਹੁੰਦੇ ਨੇ ਇਹ ਡਾਕਟਰ ਹੁੰਦੇ ਨੇ ਚੰਗੇ ਇਹਦਾ ਮਤਲਬ ਉਹਨਾਂ ਨੇ ਉਹਨਾਂ ਦਾ ਜਿਹੜਾ ਕੰਮ ਹੈ ਉਹ ਕੰਮ ਬੋਲਦਾ ਹੈ ਕੰਮ ਕਰਕੇ ਉਹਨਾਂ ਦੀ ਇੱਕ ਪਛਾਣ ਬਣੀ ਹੋਈ ਆ ਸੋ ਇਸ ਤਰ੍ਹਾਂ ਦੇ ਜਦੋਂ ਕੰਮ ਆਪਾਂ ਕਰਾਂਗੇ ਭਾਵੇਂ ਕੱਲ੍ਹ ਨੇ ਦਲੀਪ ਸਿੰਘ ਸੋਂਧ ਹੋਣਾਂ ਦੀ ਗੱਲ ਕੀਤੀ ਸੀ ਹੀ ਵਾਜ਼ ਅ ਗ੍ਰੇਟ ਇੰਡੀਅਨ ਜਿਹੜਾ ਸਭ ਤੋਂ ਪਹਿਲੇ ਕਾਂਗਰਸਮੈਨ ਬਣੇ ਸੀਗੇ ਹੋਰ ਵੀ ਹੈਗੇ ਨੇ ਪਰ ਮੇਰਾ ਸਿਰਫ ਆਪਣਾ ਅੱਜ ਦਾ ਮਕਸਦ ਇਹ ਆ ਕਿ ਜਿਹੜੇ ਜਿਹੜੇ ਐਕਸ਼ਨ ਨੇ ਉਹ ਤੁਸੀਂ ਕੋਈ ਵੀ ਕੰਮ ਕਰਦੇ ਹੋ ਕਿਸੇ ਵੀ ਅਦਾਰੇ ਵਿੱਚ ਕੰਮ ਕਰਦੇ ਹੋ ਤੁਹਾਡੇ ਐਕਸ਼ਨ ਜਿਹੜੇ ਜਦੋਂ ਬੋਲਣਗੇ ਨਾ ਉਹ ਇੱਕ ਮੈਸੇਜ ਇੱਕ ਚੇਨ ਰਿਐਕਸ਼ਨ ਬਣ ਜਾਂਦਾ ਹੈ ਇੱਕ ਤੋਂ ਬਾਅਦ ਦੂਜਾ ਦੂਜੇ ਤੋਂ ਬਾਅਦ ਤੀਜਾ ਤੀਜੇ ਤੋਂ ਬਾਅਦ ਚੌਥਾ ਉਹ ਮਲਟੀਪਲਾਈ ਹੋ ਜਾਂਦਾ ਜੀ ਜੀ ਹੁਣ ਤੁਸੀਂ ਲੰਗਰ ਦੀ ਗੱਲ ਕਰਦੇ ਹੋ ਹੁਣ ਲੰਗਰ ਜਦੋਂ ਇਸ ਮਹਾਮਾਰੀ ਵਿੱਚ ਜਾਂ ਇਹ ਧਰਨਿਆਂ ਦੌਰਾਨ ਜਿਹੜਾ ਲੰਗਰ ਵਰਤਾਇਆ ਗਿਆ ਜਿਨ੍ਹਾਂ ਨੇ ਲੰਗਰ ਛਕਿਆ ਹੋਏਗਾ ਉਹ ਸਰਟਨਲੀ ਲੱਭਣਗੇ ਕਿ ਲੰਗਰ ਕੀ ਹੈ ਇਹ ਲੰਗਰ ਕੌਣ ਛਕਾ ਰਹੇ ਨੇ ਇਹ ਕਿਉਂ ਛਕਾ ਰਹੇ ਨੇ ਇਹ ਫ੍ਰੀ ਕਿਉਂ ਦੇ ਰਹੇ ਨੇ ਇਹਦੇ ਵਿੱਚ ਪਿੱਛੇ ਫਿਲੋਸਫੀ ਕਿਹੜੀ ਹੈ ਜਦੋਂ ਫਿਲੋਸਫੀ ਤੱਕ ਪਹੁੰਚਣਗੇ ਉਹ ਸਿੱਖ ਧਰਮ ਦੀ ਫਿਲੋਸਫੀ ਹੋਏਗੀ ਉਹ ਸਿੱਖਾਂ ਬਾਰੇ ਪਛਾਣ ਹੋਏਗੀ ਸਿੱਖਾਂ ਬਾਰੇ ਪਤਾ ਕਰਨਗੇ ਸੋ ਇਹ ਇੱਕ ਇਨਡਾਇਰੈਕਟ ਵੇ ਹੈ ਜਿਹਦੇ ਨਾਲ ਅਸੀਂ ਸਿੱਖਿਜ਼ਮ ਨੂੰ ਸਿੱਖੀ ਪਛਾਣ ਨੂੰ ਲੋਕਾਂ ਤੱਕ ਜਿਹੜਾ ਸਾਡਾ ਮੇਨ ਸਟ੍ਰੀਮ ਹੈ ਉਹਦੇ ਤੱਕ ਪਹੁੰਚਾ ਸਕਦੇ ਹਾਂ ਨਿਊਯਾਰਕ ਟਾਈਮਸ ਦਾ ਇਟ ਇਜ਼ ਅ ਗ੍ਰੇਟ ਮੀਡੀਆ ਔਰ ਤੁਸੀਂ ਇੱਕ ਤੁਹਾਨੂੰ ਮੈਂ ਹੋਰ ਦੱਸਾਂ ਜਦੋਂ ਆਪਣੇ ਸੰਦੀਪ ਧਾਲੀਵਾਲ ਦੀ ਡੈਥ ਹੋਈ ਸੀ ਹੁਣ ਕਮਿਊਨਿਟੀ ਨੇ ਜੋ ਵਾਈਟ ਕਮਿਊਨਿਟੀ ਨੇ ਉਹਨੂੰ ਕਿੰਨਾ ਮਾਣ ਦਿੱਤਾ ਸੀ ਕਿਉਂਕਿ ਉਹ ਉਹਨੇ ਆਪਣੀ ਕਮਿਊਨਿਟੀ ਵਾਸਤੇ ਉਹਨੇ ਗੋਰਿਆਂ ਵਾਸਤੇ ਜਿੱਥੇ ਉਹ ਕੰਮ ਕਰਦਾ ਸੀ ਇੰਨਾ ਜ਼ਿਆਦਾ ਉਹ ਸੋਸ਼ਲ ਵਰਕਰ ਸੀਗਾ ਇੰਨੇ ਜ਼ਿਆਦਾ ਉਹਨੇ ਕੰਮ ਕੀਤੇ ਸੀ ਕਿ ਉਹ ਇੱਕ ਵੱਖਰੀ ਪਛਾਣ ਉਹਦੇ ਉਹਦੀ ਉਸ ਕਮਿਊਨਿਟੀ ਦੇ ਵਿੱਚ ਸੀ ਔਰ ਉਹਨਾਂ ਦਿਨਾਂ ਵਿੱਚ ਬਹੁਤ ਸਾਰੇ ਟੀਵੀ ਚੈਨਲ ਸੀ ਜਿਨ੍ਹਾਂ ਨੇ ਸਿੱਖਿਜ਼ਮ ਬਾਰੇ ਸਿੱਖ ਫਿਲੋਸਫੀ ਬਾਰੇ ਟਰਬਨ ਬਾਰੇ ਪ੍ਰੋਗਰਾਮ ਕੀਤੇ ਸੀ ਸੋ ਇਹ ਇਹ ਬਣੀ ਇੱਕ ਜ਼ਰੂਰੀ ਹੁੰਦਾ ਹੈ ਇਹ ਨਿੱਕੇ ਇਹ ਕੰਮ ਜਿਹੜੇ ਕਰਨੇ ਜਿਹੜੇ ਮੇਨ ਕਮਿਊਨਿਟੀ ਵਿੱਚ ਜਾ ਕੇ ਜਿਹੜੇ ਕੰਮ ਕਰਨੇ ਇਹ ਬਹੁਤ ਇੰਪੋਰਟੈਂਟ ਹੁੰਦੇ ਨੇ ਉਹਦੇ ਨਾਲ ਸਾਡੀ ਸਿੱਖ ਪਛਾਣ ਇੱਕ ਬਣਦੀ ਹੈ ਔਰ ਸਾਨੂੰ ਇਸ ਪਾਸੇ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ ਡਾਕਟਰ ਸਾਹਿਬ ਤੁਸੀਂ ਜੋ ਇਹ ਸਾਡੇ ਨਾਲ ਸਟੋਰੀ ਸਾਂਝੀ ਕੀਤੀ ਇਹਦੇ ਵਿੱਚ ਮੈਨੂੰ ਇੱਕ ਗੱਲ ਬੜੀ ਵਧੀਆ ਲੱਗੀ ਕਿ ਇਹ ਜੋ ਅਣਜਾਣ ਸੀਗਾ ਜੋ ਤੁਹਾਨੂੰ ਜਾਣਦਾ ਨਹੀਂ ਸੀਗਾ ਗੋਰਾ ਉਹਨੇ ਤੁਹਾਨੂੰ ਅਪਰੋਚ ਕੀਤਾ ਐਂਡ ਨਾ ਕਿ ਉਹਨੇ ਸਿਰਫ ਤੁਹਾਨੂੰ ਬਿਨਾਂ ਜਾਣੇ ਤੁਹਾਨੂੰ ਡਾਕਟਰ ਦਾ ਨਾਂ ਦਿੱਤਾ ਬਟ ਉਹਨੇ ਡਾਕਟਰ ਸਿੰਘ ਤੁਹਾਨੂੰ ਕਿਹਾ ਕਿ ਉਹਨੂੰ ਪਤਾ ਸੀਗਾ ਕਿ ਤੁਸੀਂ ਦਸਤਾਰ ਬੰਨਦੇ ਹੋ ਤੁਸੀਂ ਇੱਥੇ ਉਸ ਕਮਿਊਨਿਟੀ ਵਿੱਚੋਂ ਹੈਗੇ ਕਿ ਨਾ ਕਿ ਤੁਸੀਂ ਸਿਰਫ ਇੱਕ ਡਾਕਟਰ ਹੋਣੇ ਹੋ ਬਟ ਤੁਸੀਂ ਸਿੰਘ ਹੋ ਲਾਈਕ ਦੇਖੋ ਕਿੰਨੀ ਵੱਡੀ ਗੱਲ ਹੈ ਕਿ ਇੱਕ ਗੋਰੇ ਨੂੰ ਪਤਾ ਹੈ ਕਿ ਤੁਸੀਂ ਦਸਤਾਰ ਬਣ ਕੇ ਨਾ ਕਿ ਤੁਸੀਂ ਇੰਨੇ ਲਾਈਕ ਜਿੱਦਾਂ ਆਨਰੇਬਲ ਪ੍ਰੋਫੈਸ਼ਨ ਵਿੱਚ ਜ਼ਰੂਰ ਜੁੜੇ ਹੋਣੇ ਹੋ ਬਟ ਤੁਸੀਂ ਇੱਕ ਸਿੰਘ ਹੋ ਲਾਈਕ ਦੈਟ ਇਜ਼ ਅ ਬਿਗ ਡੀਲ ਬਿਗ ਡੀਲ ਹਾਂਜੀ ਸਟਨਲੀ ਇਹ ਬਹੁਤ ਵੱਡਾ ਮੈਸੇਜ ਹੈ ਕਿਉਂਕਿ ਉਹ ਕਮ ਸੇ ਕਮ ਜਿਹੜਾ ਗੋਰੇ ਨੇ ਮੇਰੇ ਨਾਲ ਗੱਲ ਕੀਤੀ ਆ ਉਹ ਆਪਣੇ ਪਰਿਵਾਰ ਵਿੱਚ ਉਹ ਸਾਰਾ ਉਸ ਕਮਿਊਨਿਟੀ ਦੇ ਵਿੱਚ ਉਹ ਸਾਰਿਆਂ ਨੂੰ ਪਤਾ ਹੋਵੇਗਾ ਨਾ ਵੀ ਇਹ ਜਿਹੜਾ ਵੀ ਬੰਦਾ ਟਰਬਨ ਹੈ ਹੀ ਇਜ਼ ਅ ਡਾਕਟਰ ਇੱਥੇ ਇਸ ਏਰੀਏ ਦੇ ਵਿੱਚ ਇੱਕ ਬਣਿਆ ਹੋਇਆ ਰੂਸ਼ਨ ਕਿ ਜਿਹੜਾ ਵੀ ਟਰਬਨ ਹੈ ਉਹ ਹੀ ਇਜ਼ ਅ ਡਾਕਟਰ ਸੋ ਇਟ ਇਜ਼ ਅ ਗੁੱਡ ਥਿੰਗ ਕਿ ਜਿਹੜੇ ਸਾਡੇ ਪੁਰਾਣੇ ਆਏ ਸੀਗੇ ਉਹਨਾਂ ਨੇ ਆਪਣੇ ਵਧੀਆ ਪ੍ਰੋਫੈਸ਼ਨ ਵਿੱਚ ਜਾਣ ਦੇ ਨਾਲ ਨਾਲ ਆਪਣੀ ਪੱਗ ਨੂੰ ਵੀ ਮਾਣ ਬਖਸ਼ਿਆ ਪੱਗ ਉਹਨਾਂ ਨੇ ਉਤਾਰੀ ਡਾਕਟਰ ਪੰਡਾਲ ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਣਾ ਪੈ ਰਿਹਾ ਤੁਸੀਂ ਕਿੱਥੇ ਨਾ ਜਾਓ ਵਿਊਅਰਸ ਤੁਸੀਂ ਵੀ ਜੁੜੇ ਰਹੋ ਤੁਹਾਡੀ ਕਾਲਸ ਇਸ ਬ੍ਰੇਕ ਤੋਂ ਬਾਅਦ ਚੁੱਕਾਂਗੇ ਮਿਲਦੇ ਹਾਂ ਬ੍ਰੇਕ ਤੋਂ ਉਸ ਬਾਅਦ
ਬ੍ਰੇਕ ਤੋਂ ਬਾਅਦ ਮੁੜ ਹਾਜ਼ਰ ਹੋਇਆ ਤੁਹਾਡੇ ਲਈ ਲੈ ਕੇ ਮੁੱਦਾ ਕਿ ਕਿਸ ਤਰ੍ਹਾਂ ਅਗਰ ਆਪਾਂ ਸਿੱਖ ਆਈਡੈਂਟੀਟੀ ਨੂੰ ਅੱਗੇ ਲੈ ਕੇ ਜਾਣਾ ਹੈ, ਸਾਡਾ ਕੰਮ, ਸਾਡੇ ਐਕਸ਼ਨਸ ਕਿਸ ਤਰ੍ਹਾਂ ਇਸ ਚੀਜ਼ ਨੂੰ ਅੱਗੇ ਲੈ ਕੇ ਜਾ ਸਕਦੇ, ਅਤੇ ਇਸ ਵਿਸ਼ੇ 'ਤੇ ਗੱਲ ਕਰਨ ਲਈ ਸਾਡੇ ਨਾਲ ਅੱਜ ਜੁੜੇ ਹਨ ਡਾਕਟਰ ਗੁਰਬਖਸ਼ ਸਿੰਘ ਪੰਡਾਲ ਜੀ, ਜੋ ਕਿ ਪ੍ਰੋਫੈਸਰ ਫਿਜ਼ਿਕਸ ਕਲੀਵਲੈਂਡ ਸਟੇਟ ਯੂਨੀਵਰਸਿਟੀ ਵਿੱਚ ਹਨ। ਡਾਕਟਰ ਸਾਹਿਬ, ਮੇਰੇ ਕੋਲ ਤਾਂ ਤੁਹਾਡੇ ਲਈ ਬਹੁਤ ਸਵਾਲ ਹਨ। ਸਾਡੀ ਬੜੀ ਵਧੀਆ ਕਨਵਰਸੇਸ਼ਨ ਹੋਈ ਸੀ ਅੱਜ ਇਸ ਸ਼ੋਅ ਤੋਂ ਪਹਿਲੇ, ਮੈਂ ਉਹ ਸਾਰੀ ਚੀਜ਼ਾਂ ਸਾਂਝੀ ਕਰਨੀਆਂ ਚਾਹੁੰਦੀ ਹਾਂ ਵਿਊਅਰਸ ਦੇ ਨਾਲ, ਬਟ ਵਿਊਅਰਸ ਤੁਹਾਡੇ ਨਾਲ ਡਾਇਰੈਕਟਲੀ ਗੱਲ ਕਰਨਾ ਚਾਹੁੰਦੇ ਹਾਂ, ਸੋ ਮੈਂ ਉਹਨਾਂ ਨੂੰ ਬਿਲਕੁਲ ਨਹੀਂ ਰੋਕ ਸਕਦੀ ਅਤੇ ਸੁਣ ਲੈਂਦੇ ਉਹਨਾਂ ਦੇ ਵਿਚਾਰ। ਸਤਿ ਸ਼੍ਰੀ ਅਕਾਲ, ਤੁਸੀਂ ਔਨਅਰ ਹੋ। ਹਾਂਜੀ ਸੁਨੀਤਾ ਜੀ, ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਡਾਕਟਰ ਪੈਰਾ ਸਿੰਘ ਲੋਸ ਏਂਜਲਸ ਤੋਂ ਕਾਲ ਕਰ ਰਿਹਾ ਜੀ। ਮੈਂ ਇੱਕ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ, ਮੈਂ US ਨੇਵੀ ਦੇ ਵਿੱਚੋਂ ਰਿਟਾਇਰ ਹੋਇਆ ਚੀਫ ਇੰਜੀਨੀਅਰ ਜੀ। ਸੋ 1985 ਦੇ ਵਿੱਚ ਜਨਰਲੀ ਜਿਹੜੀ ਪੋਲਿਸੀ ਹੁੰਦੀ ਹੈ ਨਾ, US ਨੇਵੀ ਦੀਆਂ ਪੋਲਿਸੀ ਸਨ, ਉਹ ਪੈਂਟਾਗਨ ਤੋਂ ਹੁੰਦੇ ਹੋਏ ਸਾਡੇ ਜਨਰਲ ਕੋਲ ਆ ਜਾਂਦੇ, ਜਨਰਲ ਕੋਲ ਮਾਰਕ ਕਰ ਦਿੰਦਾ ਸੀ ਮੈਨੂੰ ਕਿ ਇੰਪਲੀਮੈਂਟ ਕਰਨ ਵਾਸਤੇ ਮੇਰੀ ਡਿਊਟੀ ਹੁੰਦੀ ਸੀ। ਅੱਛਾ ਜੀ। 1985 ਦੇ ਵਿੱਚ ਇੱਕ ਆਇਆ ਆਰਡਰ ਆਏ ਕਿ ਨੋਬਡੀ ਕੈਨ ਸਮੋਕ ਇਨ ਦੀ ਆਫਿਸ ਜੀ। ਸੋ ਆਈ ਹੈਡ ਟੂ ਪੁੱਟ ਸ਼ੈੱਡ ਆਊਟਸਾਈਡ ਐਂਡ ਬੈਂਚ ਸੋ ਦੈਟ ਐਵਰੀਬਡੀ ਆਈ ਟੋਲਡ ਦੈਮ ਸਰ ਯੂ ਕੈਨ ਨਾਟ ਸਮੋਕ ਹੀਅਰ ਐਂਡ ਯੂ ਗੋ ਓਵਰ ਦੇਅਰ ਐਂਡ ਸਮੋਕ ਐਂਡ they have 10 minutes 10 o'clock break and 3 o'clock 10 minute break, so they used to go over there and smoke and come back. Then I was in 1990, there was Russia invited various religious scholars. Gee. So 32 scholars from America. Gee. Mostly Christian. And I received a letter that you have been selected to present Sikhism in Russia. Wow. So I went there. So, but they had given us lectures. Ji. What is mind? How it works? What is soul? What is its connection? What is body? Like that. Ji. So, prepare karke le gaye us, you know, ਸਾਨੂੰ ਦਿੱਤੇ ਹੋਏ ਸੀ, ਅਸੀਂ ਪ੍ਰਪੇਅਰ ਕਰਕੇ ਲੈ ਗਏ ਤਾਂ ਉੱਥੇ ਜਦੋਂ ਗਏ 32 ਸੀ ਅਸੀਂ, ਉਹ ਸਾਨੂੰ ਸਵੇਰੇ ਤਾਂ ਲੈਕਚਰ ਅਸੀਂ ਦਿੰਦੇ ਸੀਗੇ ਹਰ ਇੱਕ ਧਰਮ ਦੇ, ਅਤੇ ਸ਼ਾਮ ਨੂੰ ਉਹ ਆਫਟਰਨੂਨ ਸਾਨੂੰ ਲੈ ਕੇ ਜਾਂਦੇ ਸੀ ਦਿਖਾਉਣ ਵਾਸਤੇ ਮਿਊਜ਼ੀਅਮ ਵਗੈਰਾ ਜੀ। ਉਹ ਇੱਕ ਮਾਸਕ ਉਹਦੇ ਵਿੱਚ ਮਿਊਜ਼ੀਅਮ ਹੈ, ਬਹੁਤ ਵੱਡਾ ਮਿਊਜ਼ੀਅਮ ਹੈ, ਉਹਦੇ ਵਿੱਚ ਸਾਨੂੰ ਉਹ ਗਾਈਡ ਸੀ ਨਾਲ ਅਤੇ ਸਾਨੂੰ ਦਿਖਾ ਰਹੇ ਤੇ, ਉੱਥੇ ਗੁਰੂ ਗੋਬਿੰਦ ਸਿੰਘ ਦੀ ਫੋਟੋ ਕੋਈ 25x20 feet ਬਹੁਤ ਕਮਾਲ ਦੀ ਫੋਟੋ ਗੁਰੂ ਗੋਬਿੰਦ ਸਿੰਘ ਦੀ ਲੱਗੀ ਹੋਈ ਜੀ। ਤੇ ਮੈਂ ਉਹਨਾਂ ਨੂੰ ਪੁੱਛਿਆ ਗਾਈਡ ਨੂੰ, ਮੈਂ ਕਿਹਾ ਵੀ ਇਹ ਕੌਣ ਆ? ਕਹਿੰਦੇ ਗੁਰੂ ਗੋਬਿੰਦ ਸਿੰਘ। ਮੈਂ ਕਿਹਾ ਤੁਸੀਂ ਫੋਟੋ ਇੱਥੇ ਕਿਸ ਤਰ੍ਹਾਂ ਲਾਈ ਹੈ? ਕਹਿੰਦੇ ਸਾਡੇ ਗੁਰੂ ਆ। ਮੈਂ ਕਿਹਾ ਉਹ ਕਿਸ ਤਰ੍ਹਾਂ? ਕਹਿੰਦੇ ਗੁਰੂ ਗੋਬਿੰਦ ਸਿੰਘ ਇਜ਼ ਦੀ ਓਨਲੀ ਪ੍ਰੋਫਿਟ ਔਨ ਦਿਸ ਪਲੈਨਟ ਹੂ eliminated caste system when he khalsa je sajya na ji ji oh panja sariyan jatiyan de ikatthe si ke matlab ikatthe ek dharm de ta hai ni si ji so sara jehde communism kehne aapa communist kehne oh guru gobind singh nu mande ne ji ji to fer oh sanu kai jagah hor vi leke gaye oh ਡੈਡ ਬੋਡੀਜ਼ ਉਹਨਾਂ ਨੇ ਪ੍ਰਿਜ਼ਰਵ ਕਰਕੇ ਰੱਖੀਆਂ ਹੋਈਆਂ ਜੀ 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 ਤੇ ਮੈਂ ਕਿਹਾ ਵੀ ਇਹ ਕੌਣ ਹੈ? ਇਹ ਜੀ ਇਹ ਕਮਿਊਨਿਜ਼ਮ ਦੇ ਖਿਲਾਫ ਸਨ ਜੀ, ਇਹ ਅੰਡਰਗਰਾਉਂਡ ਹੋ ਗਏ ਸੀ ਜੀ। ਤੇ ਮੈਂ ਕਿਹਾ ਵੀ ਇਹ ਵੀ ਓਨੇ ਗੁਨਾਹਗਾਰ ਆ? ਕਹਿੰਦੇ ਕਿਉਂ ਜੀ? ਮੈਂ ਕਿਹਾ ਜੇ ਖਾਲਸੇ ਵਾਂਗੂ ਵਿੱਚ ਖੜ ਜਾਂਦੇ ਨਾ ਡਟ ਕੇ ਜੀ, ਲਓ ਤੁਸੀਂ ਮਾਰਨਾ ਚਾਹੁੰਦੇ ਹੋ ਸਾਨੂੰ ਮਾਰੋ, ਤੇ ਮੈਂ ਕਿਹਾ ਤੁਹਾਡਾ ਕਮਿਊਨਿਜ਼ਮ ਨਹੀਂ ਸੀ ਹੋਣਾ? ਕਹਿੰਦਾ ਇੱਥੇ ਤੱਕ ਤਾਂ ਅਸੀਂ ਸੋਚਿਆ ਹੀ ਨਹੀਂ। ਸੋ ਇਸ ਕਰਕੇ ਡਾਕਟਰ ਸਾਹਿਬ ਆਪਣਾ ਬੜਾ ਜੋ ਇੱਕ ਉਹਨਾਂ ਲੈਕਚਰ ਸੀ ਡਾਕਟਰ ਪਿਆਰਾ ਸੋਰੀ ਮੈਨੂੰ ਤੁਹਾਡੀ ਕਾਲ ਥੋੜੀ ਤੇ ਹਾਂਜੀ ਕੱਟਣੀ ਪਈ, ਹੋਰ ਕਾਲਰਸ ਦੇ ਵੀ ਵਿਚਾਰ ਆਪਾਂ ਸੁਣ ਲਈ ਤੇ ਓਕੇ ਆਲ ਲੈਟ ਮੀ ਫਿਨਿਸ਼ ਇਟ ਬੇਸਿਕਲੀ ਜੀ। ਥੈਂਕ ਯੂ ਫॉर ਕਾਲਿੰਗ ਡਾਕਟਰ ਸਾਹਿਬ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ, ਦੱਸੋ। ਸਤਿ ਸ਼੍ਰੀ ਅਕਾਲ ਜੀ, ਮੈਂ ਅਮਰੀਕ ਸਿੰਘ ਪੰਨੂ ਕੈਲੀਫੋਰਨੀਆ ਤੋਂ ਬੋਲ ਰਿਹਾ ਜੀ। ਇਹ ਡਾਕਟਰ ਪੰਡਾਲ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ, ਤੇ ਸਾਨੂੰ ਬੜਾ ਮਾਣ ਹੈ ਕਿ ਇੰਨੇ ਉੱਚੇ ਅਹੁਦੇ ਤੇ ਚੰਗੀ
ਟੀਚਰ ਬਣ ਕੇ ਤੇ ਚੰਗੇ ਸਿਆਣੇ ਸਟੂਡੈਂਟਸ ਨੂੰ ਪੜ੍ਹਾ ਰਹੇ, ਸਿੱਖਿਆ ਦੇ ਰਹੇ ਨੇ, ਤੇ ਸਿੱਖੀ ਦੀ ਖੁਸ਼ਬੂ ਸਾਰੀ ਦੁਨੀਆਂ ਵੰਡ ਰਹੇ ਨੇ, ਤੇ ਬੜੇ ਮਾਣ ਦੀ ਗੱਲ ਆ ਕਿ ਇਹ ਅਨਅਫੀਸ਼ੀਅਲ ਅੰਬੈਸਡਰ ਆਫ ਸਿੱਖਿਜ਼ਮ ਜਿੱਥੇ ਜਾਂਦੇ ਆ ਦਸਤਾਰ ਲੈ ਕੇ ਜਾਂਦੇ ਆ, ਤੇ ਇਹ ਬਹੁਤ ਵੱਡੀ ਮਾਣ ਦੀ ਗੱਲ ਆ। ਮੈਨੂੰ ਵਧਾਈ ਦੇਣਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਥੈਂਕ ਯੂ ਜੀ, ਸਤਿ ਸ਼੍ਰੀ ਅਕਾਲ। ਅਨਅਫੀਸ਼ੀਅਲ ਅੰਬੈਸਡਰ ਨਹੀਂ, ਆਈ ਥਿੰਕ ਸਰ ਬਿਲਕੁਲ ਤੁਸੀਂ ਅਫੀਸ਼ੀਅਲ ਅੰਬੈਸਡਰ ਹੈਗੇ ਜੋ ਤੁਸੀਂ ਦਸਤਾਰ ਸਜਾ ਕੇ ਕਿਸੇ ਵੀ ਚੀਜ਼ ਕਿਸੇ ਵੀ ਥਾਂ 'ਤੇ ਜਾਂਦੇ ਹੋ, ਅਤੇ ਲੋਕ ਜਿਸ ਤਰ੍ਹਾਂ ਤੁਸੀਂ ਇੰਸੀਡੈਂਟ ਸਾਡੇ ਨਾਲ ਸਾਂਝਾ ਕੀਤਾ, ਤੁਹਾਨੂੰ ਦੂਰੋਂ ਹੀ ਪਹਿਚਾਣ ਲੈਂਦੇ ਕਿ ਇਹ ਸਿੰਘ ਹੋਏਗਾ। ਡਾਕਟਰ ਸਾਹਿਬ, ਸਾਡੀ ਥੋੜ੍ਹੀ ਜਿਹੀ ਗੱਲ ਹੋਈ ਕਿ ਕੀ ਮਤਲਬ ਨੈਕਸਟ ਸਟੈਪਸ ਹੋਣੇ ਚਾਹੀਦੇ, ਰਾਈਟ? ਅਗਰ ਆਪਾਂ ਕਮਿਊਨਿਟੀ ਨੂੰ ਕੋਈ ਐਕਸ਼ਨ ਆਈਟਮ ਦੇਣਾ ਹੈ ਤਾਂ ਆਪਾਂ ਉਹਨਾਂ ਨੂੰ ਕੀ ਦੱਸ ਸਕਦੇ ਹਾਂ ਕਿ ਕਿਸ ਤਰ੍ਹਾਂ ਤੁਸੀਂ ਸਿੱਖੀ ਨੂੰ ਆਪਣੀ ਕਮਿਊਨਿਟੀ ਤੋਂ ਬਾਹਰ ਵਧਾ ਸਕਦੇ ਹੋ, ਅਤੇ ਇਸ ਖਿਆਲ ਵਿੱਚ ਤੁਹਾਡੇ ਕੀ ਵਿਚਾਰ ਹਨ? ਇਹ ਅਸ਼ਮਿਤਾ ਜੀ, ਮੈਂ ਇਹਦੇ ਵਾਸਤੇ ਨਾ ਦੋ ਐਗਜ਼ਾਮਪਲਾਂ ਨੇ। ਇੱਕ ਤੇ ਖਾਲਸਾ ਏਡ ਜਿਹੜੀ ਵਰਲਡ ਲੈਵਲ 'ਤੇ ਜਿਹੜੀ ਔਰਗੇਨਾਈਜੇਸ਼ਨ, ਭਾਵੇਂ ਉਹ ਕਿਤੇ ਭੂਚਾਲ ਆਉਂਦਾ ਹੈ, ਕਿਤੇ ਦੰਗੇ ਹੁੰਦੇ ਨੇ, ਕਿਤੇ ਵੀ ਕੋਈ ਵੀ ਕੁਦਰਤੀ ਆਫਤ ਹੁੰਦੀ ਹੈ, ਉਹ ਹਰ ਵੇਲੇ ਹਾਜ਼ਰ ਹੁੰਦੇ ਨੇ ਔਰ ਬੜੇ ਪੂਰਨ ਸੁੱਖੀ ਸਰੂਪ ਵਿੱਚ ਹੁੰਦੇ ਨੇ, ਔਰ ਉਹ ਇੱਕ ਬਹੁਤ ਵੱਡੇ ਮੈਸੰਜਰ ਨੇ ਕਿ ਸਿੱਖਿਜ਼ਮ ਕੀ ਹੈ, ਸਿੱਖੀ ਸਿੱਖ ਕਿੱਦਾਂ ਹਰ ਲੋੜਵੰਦ ਦੀ, ਹਰ ਪੀੜਤ ਦੀ ਕਿਸੇ ਕਿਸ ਤਰ੍ਹਾਂ ਉਹ ਮਦਦ ਕਰਦੇ ਨੇ, ਔਰ ਇਹ ਬਹੁਤ ਵੱਡਾ ਮੈਸੇਜ ਹੈ ਜਿਹੜਾ ਅਸੀਂ ਉਹ ਪਹੁੰਚਾ ਰਹੇ ਨੇ। ਯੂਨਾਈਟਿਡ ਸਿੱਖਸ ਨੇ, ਹੋਰ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਨੇ ਜਿਹੜੀਆਂ ਸਿੱਖਿਜ਼ਮ ਨੂੰ ਦੀ ਪਛਾਣ ਬਣਾਉਣ ਵਾਸਤੇ ਸਮਾਜ ਸੇਵੀ ਕੰਮ ਕਰ ਰਹੀਆਂ ਨੇ। ਸੋ ਸਭ ਤੋਂ ਸਾਡੇ ਵਾਸਤੇ ਸਭ ਤੋਂ ਜ਼ਰੂਰੀ ਜਿਹੜੀ ਗੱਲ ਹੈ ਨਾ ਜੀ, ਕਿ ਅਸੀਂ ਜਦੇ ਜਿਸ ਵੀ ਕੰਮ ਵਿੱਚ ਹਾਂ, ਬਿਲਕੁਲ ਕਿਤੇ ਵੀ ਤੁਸੀਂ ਕੰਮ ਕਰ ਰਹੇ ਹੋ, ਕਿਸੇ ਫੈਕਟਰੀ 'ਚ, ਕਿਸੇ ਅਦਾਰੇ 'ਚ ਕੰਮ ਕਰ ਰਹੇ ਹੋ, ਉਹਦੇ ਵਿੱਚ ਆਪਣਾ ਸਿੱਖੀ ਸਰੂਪ ਲੈ ਕੇ, ਆਪਣੇ ਸਿੱਖ ਫਿਲੋਸਫੀ ਨੂੰ ਨਾਲ ਲੈ ਕੇ ਤੁਸੀਂ ਜਾਓਗੇ ਨਾ, ਤਾਂ ਉਹਦੇ ਨਾਲ ਬਹੁਤ ਵੱਡਾ ਮੈਸੇਜ ਜਿਹੜਾ ਤਾਂ ਇਨਡਾਇਰੈਕਟਲੀ ਤੁਸੀਂ ਮੈਸੇਜ ਕਨਵੇ ਕਰਦੇ ਹੋ। ਅਸ਼ਮਿਤਾ ਜੀ, ਮੈਂ ਤੁਹਾਨੂੰ ਬੜੀ ਇੰਟਰਸਟਿੰਗ ਗੱਲ ਦੱਸਦਾ। ਮੈਂ ਜਦੋਂ ਕਲਾਸ ਪੜ੍ਹਾਉਂਦਾ ਫਿਜਿਕਸ, ਤੇ ਮੈਂ ਫਿਜਿਕਸ ਪੜ੍ਹਾਉਂਦੇ ਉਹਦੇ ਵਿੱਚ ਵੀ ਸਿੱਖੀ ਬਾਰੇ, ਸਾਡੀਆਂ ਮੋਰਲ ਵੈਲਿਊਜ਼ ਬਾਰੇ ਜਾਂ ਹੋਰ ਨਿੱਕੀਆਂ ਨਿੱਕੀਆਂ ਗੱਲਾਂ ਜਦੋਂ ਮੈਂ ਉਹ ਕਰਨ ਲੱਗ ਪੈਂਦਾ, ਤੇ ਬੱਚੇ ਬੜੇ ਧਿਆਨ ਨਾਲ ਸੁਣਦੇ ਨੇ, ਕਿਉਂਕਿ ਉਹਨਾਂ ਨੂੰ, ਬੱਚਿਆਂ ਨੂੰ ਜ਼ਿੰਦਗੀ ਬਾਰੇ, ਜ਼ਿੰਦਗੀ ਦੇ ਸਰੋਕਾਰਾਂ ਬਾਰੇ, ਸੁਪਨਿਆਂ ਬਾਰੇ, ਉਹਨਾਂ ਸੁਪਨਿਆਂ ਨੂੰ ਕਿੱਦਾਂ ਪੂਰਨ ਕਰਨਾ ਹੈ, ਜ਼ਿੰਦਗੀ ਪਰਿਵਾਰਿਕ ਤਾਣਾ ਬਣਾ ਕੀ ਹੈ, ਸਾਡੀਆਂ ਜਿਹੜਾ ਸਮਾਜ ਹੈ, ਸਾਡਾ ਇਨਵਾਇਰਮੈਂਟ ਹੈ ਜਾਂ ਸਾਡਾ ਕਮਿਊਨਿਟੀ ਹੈ, ਉਹਦੇ ਵਿੱਚ ਅਸੀਂ ਕੀ ਯੋਗਦਾਨ ਪਾ ਸਕਦੇ ਹਾਂ, ਇਹ ਕਈ ਵਾਰ ਬੱਚਿਆਂ ਨੂੰ ਨਹੀਂ ਪਤਾ ਹੁੰਦਾ। ਜਦੋਂ ਤੁਸੀਂ ਇਸ ਤਰ੍ਹਾਂ ਜੋੜਦੇ ਹੋ ਨਾ, ਔਰ ਉਹਨੂੰ ਫਿਰ ਸਿੱਖਿਜ਼ਮ ਦੇ ਨਾਲ ਕੋਰਿਲੇਟ ਕਰਦੇ ਹੋ, ਕੋਈ ਸਾਡੇ, ਜੇ ਅਸੀਂ ਇਨਵਾਇਰਮੈਂਟ ਦੀ ਇੱਕ ਦਿਨ ਮੈਂ ਗੱਲ ਕਰ ਰਹੀ ਸੀ, ਇਨਵਾਇਰਮੈਂਟ ਦੀ ਗੱਲ ਕਰ ਰਹੀ ਸੀ, ਤਾਂ ਫਿਰ ਮੈਨੂੰ ਦੱਸਿਆ ਕਿ ਜੇ ਸਾਡੇ ਇਨਵਾਇਰਮੈਂਟ ਦੀ ਤੁਸੀਂ ਹੁਣ ਗੱਲ ਕਰਦੇ ਹੋ, ਸਾਡੇ ਗੁਰੂ ਨਾਨਕ ਦੇਵ ਜੀ ਨੇ 500 ਸਾਲ ਪਹਿਲਾਂ ਕਰ ਦਿੱਤੀ ਹੈ, ਜਦੋਂ ਪਵਨ ਗੁਰੂ ਪਾਣੀ ਪਿਤਾ ਮਾਤਾ ਤੱਤ ਮਾਤ ਦੀ ਗੱਲ ਕਰਦੇ ਨੇ, ਤਾਂ ਉਹ ਇਨਵਾਇਰਮੈਂਟ ਤੁਸੀਂ ਸਿੱਖਿਜ਼ਮ ਨੂੰ ਮਾਡਰਨ ਟਾਈਮ ਦੇ ਨਾਲ ਕਿੱਦਾਂ ਕੋਰਿਲੇਟ ਕਰਕੇ ਬੱਚਿਆਂ ਦਾ, ਇਵਨ ਅਗਰ ਆਪਾਂ ਗੱਲ ਕਰਦੇ ਹਾਂ ਕਿੰਨੇ ਪ੍ਰੋਗਰੈਸਿਵ ਸਾਡੇ ਗੁਰੂ ਸੀਗੇ, ਵੁਮੈਨਸ ਰਾਈਟਸ ਵੀ ਉਸ ਟਾਈਮ ਉਹ ਗੱਲ ਕਰ ਰਹੇ ਸੀ, ਜੋ ਅੱਜ ਜਾ ਕੇ ਉਹ ਚੀਜ਼ ਸਾਨੂੰ ਮਾਡਰਨ ਟਾਈਮ ਵਿੱਚ ਦੇਖਣ ਨੂੰ ਮਿਲ ਰਹੀ ਹੈ। ਸਾਡੇ ਗੁਰੂਆਂ ਨੇ ਉਸ ਟਾਈਮ ਉਹ ਗੱਲ ਛੇੜੀ ਸੀ। ਕੁਛ ਹੋਰ ਕਾਲਰਸ ਤੁਹਾਡੇ ਨਾਲ ਮੈਨੂੰ ਲੱਗਦਾ ਗੱਲ ਕਰਨਾ ਚਾਹੁੰਦੇ, ਸੁਣ ਲੈਂਦੇ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਸਤਿ ਸ਼੍ਰੀ ਅਕਾਲ ਜੀ, ਦੱਸੋ ਤੁਸੀਂ ਲਾਈਵ ਔਨ ਏਅਰ ਹੋ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹਾਂ, ਮੈਂ ਗੱਲ ਕਰਨੀ ਸੀ, ਆਪਾਂ ਸਿੱਖਿਜ਼ਮ ਦੇ ਬਾਰੇ ਗੱਲ ਕਰ ਰਹੇ ਹਾਂ, ਮੇਰੇ ਖਿਆਲ ਵਿੱਚ ਤੋਂ ਬਹੁਤ ਚਿਰਾਂ ਦਾ ਖਿਆਲ ਆਉਂਦਾ, ਮੈਂ ਕਈ ਲੋਕਾਂ ਨੂੰ ਕਿੱਥੇ ਕਹਿਣਾ ਵੀ ਹਾਂ, ਮੈਨੂੰ ਵੀ 40 ਸਾਲ ਦੇ ਤਕਰੀਬਨ ਜਾ ਰਹੇ ਨੇ ਇੱਥੇ ਇਸ ਕੰਟਰੀ 'ਚ। ਹੁਣ ਸਾਡੇ ਇਹ ਆਪਾਂ ਗੱਲ ਕਰ ਰਹੇ ਹਾਂ ਟਰਬਨ ਦੀ, ਅਸੀਂ 5 ਲੱਖ ਤੋਂ ਤਕਰੀਬ ਜ਼ਿਆਦਾ ਹੀ ਹਾਂ ਸਿੱਖ ਇੱਥੇ ਰਹਿ ਰਹੇ ਇਸ ਅਮੈਰੀਕਾ ਦੇ ਵਿੱਚ। ਡਾਕਟਰ ਸਾਹਿਬ ਨੂੰ ਇੰਨਾ ਕੁ ਦੱਸਿਓ ਵੀ ਸਾਡੇ ਸਿੱਖ ਲੋਕਾਂ ਨੇ ਕਿੰਨਾ ਕੁ ਸਿੰਘ ਔਰ ਕੌਰ ਨਾਮ ਨੂੰ ਯੂਜ਼ ਕਰ ਰਹੇ ਨੇ। ਜੀ ਜੀ ਜੀ, ਇਹ ਬਹੁਤ ਵੱਡਾ ਕੁਐਸਚਨ ਤੁਹਾਡਾ, ਬੜਾ ਸੀਰੀਅਸ ਕੁਐਸਚਨ ਵੀ ਆ, ਔਰ ਇਹ ਇਹਦਾ ਕਾਰਨ ਵੀ ਜਿਹੜਾ ਹੈਗਾ ਨਾ ਜੀ, ਇਹਦਾ ਕਾਰਨ ਜਿਹੜਾ ਹੈਗਾ ਕਿ ਸਾਡੇ ਪੇਰੈਂਟਸ ਨੇ, ਅਸੀਂ ਰੋਲ ਮਾਡਲ ਕਿੱਦਾਂ ਦੇ ਬਣਨਾ ਹੈ। ਇਹ ਇਹ ਤੁਹਾਡੀ ਗੱਲ ਬਿਲਕੁਲ ਸਹੀ ਆ। ਈਵਨ ਅਸ਼ਮਿਤਾ ਜੀ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਕਿ ਮੈਂ ਜਦੋਂ ਕਪੂਰਥਲੇ ਕਾਲਜ ਜਾਂ ਬਾਕੀ ਪੰਜਾਬ ਦੇ ਕਾਲਜਾਂ 'ਚ ਪੜ੍ਹਾਉਂਦਾ ਸੀ, ਸਿਰਫ 5% ਬੱਚੇ ਸਿੱਖਾਂ ਦੇ ਜਿਹੜੇ ਉਹ ਪੱਗ ਬੰਨਦੇ ਸੀ, ਬਾਕੀ ਬੱਚੇ ਕਲੀਨ ਸ਼ੇਵਡ ਹੋ ਗਏ ਸੀ।
ਇਹਦਾ ਮਤਲਬ ਉੱਥੇ ਕਿਤੇ ਨਾ ਕਿਤੇ ਸਾਡੀ ਜਿਹੜੇ ਧਾਰਮਿਕ ਅਦਾਰੇ ਨੇ ਜਿਹੜੇ ਸਾਡੀਆਂ ਧਾਰਮਿਕ ਜਥੇਬੰਦੀਆਂ ਨੇ ਉਹ ਕਿਤੇ ਨਾ ਕਿਤੇ ਫੇਲ ਹੋ ਗਏ ਕਿ ਉਹਨਾਂ ਨੇ ਸਿੱਖਇਜ਼ਮ ਦਾ ਜਿਹੜਾ ਪ੍ਰਚਾਰ ਸੀ ਜਿਹੜਾ ਸਿੱਖ ਦਸਤਾਰ ਸੀ ਇਹਦੀ ਅਹਿਮੀਅਤ ਸਿੱਖੀ ਪਛਾਣ ਦੀ ਅਹਿਮੀਅਤ ਉਹਦਾ ਬਾਰੇ ਉਹਨਾਂ ਨੇ ਧਿਆਨ ਨਹੀਂ ਦਿੱਤਾ। ਇਹ ਬਹੁਤ ਇੰਪੋਰਟੈਂਟ ਲੋੜ ਹੈ ਕਿ ਜੇ ਫਰਜ਼ ਕੋਲ ਮੈਂ ਪੱਗ ਬੰਨਦਾ ਤੇ ਮੇਰਾ ਦੋਤਾ ਵੀ ਪੱਗ ਬੰਨਦਾ ਹੈ ਬਾਕੀ ਬੰਨਦੇ ਨੇ, ਜੇ ਮੈਂ ਨਹੀਂ ਪੱਗ ਬੰਨੂਗਾ ਤੇ ਤੁਸੀਂ ਕਿਹਨੂੰ ਕਹੋਗੇ ਵੀ ਪੱਗ ਬੰਨੇਗਾ ਜਾਂ ਉਹ ਆਪਣੇ ਨਾਲ ਸਿੰਘ ਲਾਏਗਾ। ਸੋ ਵੀ ਆਰ ਟੂ ਬੀ ਰੋਲ ਮਾਡਲ, ਪਹਿਲੀ ਗੱਲ ਤੇ ਕਿ ਸਾਨੂੰ ਰੋਲ ਮਾਡਲ ਬਣਨਾ ਪੈਣਾ ਹੈ। ਔਰ ਦੂਜੇ ਨੰਬਰ ਤੇ ਇੱਕ ਮੈਂ ਤੁਹਾਨੂੰ ਜਿਹੜੀ ਹੋਰ ਜਿਹੜੀ ਗੱਲ ਕਰਨੀ ਚਾਹੁੰਦਾ ਸੀਗਾ ਕਿ ਜਦੋਂ ਅਸੀਂ ਇੱਥੇ ਸਾਡੇ ਗੁਰਦੁਆਰਾ ਸਾਹਿਬ ਨੇ ਇੱਕ ਲਾਗੇ ਇੱਕ ਹੋਰ ਯੂਨੀਵਰਸਿਟੀ ਦੇ ਬੱਚੇ ਹਰ ਸਾਲ ਆਉਂਦੇ ਨੇ, ਉਹਨਾਂ ਦਾ ਕੋਈ ਇੱਕ ਲੈਕਚਰ ਸਾਡੇ ਗੁਰਦੁਆਰੇ ਹੁੰਦਾ ਤੇ ਮੈਂ ਇੱਕ ਦਿਨ ਉਹਨਾਂ ਲੈਕਚਰ ਦੇ ਰਿਹਾ ਸੀਗਾ ਕਿ ਮਾਡਰਨ ਸਮੇਂ 'ਚ ਸਾਡਾ ਸਿੱਖਇਜ਼ਮ ਕਿਸ ਤਰ੍ਹਾਂ ਰੈਲੀਵੈਂਟ ਹੈ। ਤੁਸੀਂ ਉਹ ਸ਼ੋਕ ਮੰਦਾ ਆਖੀਏ ਜਿੱਤ ਜੰਮੇ ਰਾਜਾਨ ਜਾਂ ਜਿਹੜੇ ਸਾਰੀਆਂ ਉਹ ਮੈਂ 10 ਪੁਆਇੰਟ ਜੋ ਬੱਚਿਆਂ ਨੂੰ ਸੁਣਾਏ, ਉਹ ਬੱਚੇ ਮੈਨੂੰ ਪੁੱਛਣ ਲੱਗ ਪਏ ਜੀ ਕਿ ਤੁਹਾਡਾ ਸਿੱਖ ਧਰਮ ਇੰਨਾ ਨਵਾਂ ਹੈ ਜਿਹੜਾ ਮਾਡਰਨ ਇਸ਼ੂਜ਼ ਨੂੰ ਸੰਬੋਧਨ ਹੁੰਦਾ ਹੈ, ਮਾਡਰਨ ਇਸ਼ੂਜ਼ ਦੀ ਗੱਲ ਕਰਦਾ ਹੈ, ਕਿ ਤੁਸੀਂ ਇਹਨੂੰ ਅੱਜ ਤੱਕ ਲੋਕਾਂ ਤੱਕ ਕਿਉਂ ਨਹੀਂ ਪਹੁੰਚਾਇਆ, ਵੇਅਰ ਇਟ ਇਜ਼ ਮੈਸ, ਕਿਉਂ ਨਹੀਂ ਤੁਸੀਂ ਪਹੁੰਚਾ ਰਹੇ, ਇਹ ਕੌਣ ਜ਼ਿੰਮੇਵਾਰ ਨੇ? ਇਹਦਾ ਮਤਲਬ ਸਾਡੇ ਜਿਹੜੇ ਧਾਰਮਿਕ ਅਦਾਰੇ ਨੇ ਜਿਹਨਾਂ ਨੇ ਜਿਹਨਾਂ ਦੀ ਜ਼ਿੰਮੇਵਾਰੀ ਸੀ ਕਿ ਅਸੀਂ ਸਿੱਖਇਜ਼ਮ ਸਿੱਖ ਧਰਮ ਨੂੰ ਫੈਲਾਉਣਾ ਹੈ, ਔਰ ਉਹ ਫੇਲ ਹੋ ਗਏ। ਔਰ ਤੁਸੀਂ ਇੱਕ ਹੋਰ ਦੇਖੋ ਕਿ ਸਾਡਾ ਕਿੰਨਾ ਕੁ ਲਿਟਰੇਚਰ ਜਿਹੜਾ ਇੰਗਲਿਸ਼ ਵਿੱਚ ਹੈ ਜਿਹੜਾ ਅਸੀਂ ਫ੍ਰੀ ਡਿਸਟ੍ਰੀਬਿਊਟ ਕਰ ਸਕਦੇ ਹਾਂ ਇਹ ਵਾਈਟ ਪੀਪਲ ਨੂੰ, ਇਟ ਇਜ਼ ਨੋ ਲਿਟਰੇਚਰ। ਸੋ ਕਿਤੇ ਨਾ ਕਿਤੇ ਅਸੀਂ ਫੇਲ ਹੋਏ ਹਾਂ, ਪਰ ਉਹਦੇ ਨਾਲ ਇਹ ਹੈ ਕਿ ਸਾਨੂੰ ਜਿੰਨੇ ਕੁ ਜਿੱਥੇ ਕਿ ਅਸੀਂ ਬੈਠੇ ਹਾਂ ਜਿਸ ਵੀ ਅਦਾਰੇ 'ਚ ਅਸੀਂ ਕੰਮ ਕਰਦੇ ਹਾਂ, ਸਾਨੂੰ ਆਪਣਾ ਰੋਲ ਜਿਹੜਾ ਉਹ ਬਾਖੂਬੀ ਨਿਭਾਉਣਾ ਚਾਹੀਦਾ ਹੈਗਾ। ਇਸ ਜਿਹੜਾ ਸਿੱਖ ਹੋਣ ਦੇ ਨਾਤੇ ਸਾਡੇ ਇੱਕ ਆਪਣੀ ਸੋਚ ਫਿਲੋਸਫੀ ਹੋਣ ਦੇ ਨਾਤੇ ਜਾਂ ਸਾਡਾ ਜਿਹੜਾ ਇੱਕ ਅਕੀਦਾ ਹੋਣਾ ਚਾਹੀਦਾ ਹੈ ਕਿ ਅਸੀਂ ਸਿੱਖ ਧਰਮ ਨੂੰ ਜੇ ਸਿੱਖ ਪਛਾਣ ਨੂੰ ਵੀ ਅੱਗੇ ਲੈ ਕੇ ਜਾਣਾ ਹੈਗਾ ਜੀ। ਡਾਕਟਰ ਗੁਰਬਖਸ਼ ਸਿੰਘ ਪੰਡਾਲ, ਥੈਂਕ ਯੂ ਸੋ ਮੱਚ ਤੁਸੀਂ ਸਾਡੇ ਨਾਲ ਅੱਜ ਜੁੜੇ, ਸਾਡੇ ਲਈ ਟਾਈਮ ਕੱਢਿਆ ਅਤੇ ਇੰਨੇ ਸਾਰੇ ਐਕਸਪੀਰੀਅੰਸਿਸ ਅਤੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਕਿ ਕਿਸ ਤਰ੍ਹਾਂ ਅਗਰ ਆਪਾਂ ਯੂਥ ਨੂੰ ਹੀ ਲੈ ਕੇ ਆਪਣੀ ਲੋਕਲ ਕਮਿਊਨਿਟੀ ਨੂੰ ਹੀ ਲੈ ਕੇ ਗੱਲ ਕਰਦੇ ਹਾਂ ਕਿ ਕਿਸ ਤਰ੍ਹਾਂ ਉਨ ਪਾਪੂਲੇਸ਼ਨਸ ਵਿੱਚ ਆਪਾਂ ਆਪਣੀ ਸਿੱਖੀ ਨੂੰ ਅੱਗੇ ਵਧਾ ਸਕਦੇ ਹਾਂ। ਐਂਡ ਵੰਸ ਅਗੇਨ ਤੁਹਾਡੇ ਜੋ ਐਕਸ਼ਨਸ ਹਨ ਉਹ ਕਿੰਨੀ ਲਾਊਡਲੀ ਬੋਲਦੇ ਹੈ ਇਹਦਾ ਇਗਜ਼ਾਮਪਲ ਵੀ ਆਪਾਂ ਦੇਖ ਲਿਆ, ਹੁਣ ਹਰ ਰੋਜ਼ ਆਪਾਂ ਦੇਖਦੇ ਹਾਂ ਅਤੇ ਇਸ ਚੀਜ਼ ਨੂੰ ਆਪਾਂ ਅਗਰ ਇੰਪਲੀਮੈਂਟ ਕਰਨਾ ਹੈ, ਤੁਸੀਂ ਉਹ ਵੀ ਸਾਨੂੰ ਥੋੜ੍ਹੀ ਜਿਹੀ ਗਾਈਡੈਂਸ ਦਿੱਤੀ, ਥੈਂਕ ਯੂ ਸੋ ਮੱਚ ਤੁਸੀਂ ਸਾਡੇ ਨਾਲ ਜੁੜੇ। ਡਾਕਟਰ ਸਾਹਿਬ ਜਾਂਦੇ ਜਾਂਦੇ ਕੋਈ ਕਲੋਜ਼ਿੰਗ ਮੈਸੇਜਿਸ ਸਾਡੇ ਵਿਊਅਰਸ ਲਈ? ਦੇਖੋ ਜੀ ਅਸ਼ਮਿਤਾ ਜੀ ਅਤੇ ਜਸ ਪੰਜਾਬੀ ਦੇ ਸਮੂਹ ਦਰਸ਼ਕਾਂ ਦਾ ਮੈਂ ਬਹੁਤ ਧੰਨਵਾਦ ਕਰਦਾ, ਔਰ ਮੈਂ ਇੱਕੋ ਬੇਨਤੀ ਕਰਦਾ ਹਾਂ ਕਿ ਅਸੀਂ ਜਿੱਥੇ ਵੀ ਜਾਂਦੇ ਹਾਂ ਅਸੀਂ ਜਦੋਂ ਟਰਬਨ ਸਾਡੀ ਬੰਦੀ ਹੁੰਦੀ ਹੈ ਤਾਂ ਅਸੀਂ ਸਿੱਖ ਧਰਮ ਦੇ ਇੱਕ ਨੁਮਾਇੰਦੇ ਹੁੰਦੇ ਹਾਂ ਅਤੇ ਅਸੀਂ ਸਾਨੂੰ ਉਹ ਨੁਮਾਇੰਦੇ ਵਾਲਾ ਰੋਲ ਜਿਹੜਾ ਹੈ ਨਿਭਾਉਣਾ ਚਾਹੀਦਾ ਤਾਂ ਕਿ ਜਦੋਂ ਵੀ ਕੋਈ ਸਿੱਖ ਉਹਨਾਂ ਨੂੰ ਮਿਲੇ ਤਾਂ ਉਹਨਾਂ ਨੂੰ ਲੱਗੇ ਕਿ ਨਹੀਂ ਯਾਰ ਇਹ ਬਹੁਤ ਵਧੀਆ ਕਮਿਊਨਿਟੀ ਵਾਲੇ ਲੋਕ ਹੁੰਦੇ ਨੇ, ਅਸੀਂ ਇੱਕ ਚੰਗਾ ਮੈਸੇਜ ਉਹਨਾਂ ਵਾਸਤੇ ਦੇਈਏ ਤਾਂ ਉਹ ਉਹ ਮੇਰਾ ਖਿਆਲ ਜਦੋਂ ਇੱਕ ਬੰਦੇ ਨੂੰ ਤੁਸੀਂ ਮੈਸੇਜ ਦਿੰਦੇ ਹੋ ਨਾ ਉਹ ਫਿਰ ਮਲਟੀਪਲਾਈ ਹੁੰਦਾ ਹੈ, ਜਦੋਂ ਇੱਕ ਚੇਨ ਬਣ ਜਾਂਦੀ ਹੈ ਦੈਨ ਇਟ ਗਿਵਸ ਏ ਮੈਸੇਜ, ਤੁਹਾਡੇ ਨੂੰ ਹੋਰ ਕੋਈ ਤਰੀਕਾ ਨਹੀਂ ਰਹਿ ਜਾਂਦਾ, ਵਧੀਆ ਤਰੀਕਾ ਹੁੰਦਾ ਹੈਗਾ ਇੱਕ ਬੱਚੇ ਤੋਂ ਦੂਜਾ ਬੱਚਾ ਦੂਜੇ ਤੋਂ ਤੀਜਾ, ਇਟ ਗੋਸ ਔਨ ਮਲਟੀਪਲਾਈਂਗ। ਸੋ ਟਰਾਈ ਟੂ ਬੀ ਏ ਰੋਲ ਮਾਡਲ ਵੇਅਰ ਐਵਰ ਯੂ ਮੂਵ, ਵੇਅਰ ਐਵਰ ਯੂ ਆਰ ਵਰਕਿੰਗ, ਵੇਅਰ ਐਵਰ ਯੂ ਆਰ ਡੂਇੰਗ ਐਨੀਥਿੰਗ, ਜਸਟ ਬੀ ਏ ਰੋਲ ਮਾਡਲ। Thank you so much, Dr. Gurbakhsh Singh Pandal. It was a pleasure ਤੁਹਾਡੇ ਨਾਲ ਗੱਲ ਕਰਕੇ ਅਤੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੇ ਵਿਊਜ਼ ਸ਼ੇਅਰ ਕਰਕੇ। ਪਲੀਜ਼ ਜੁਆਇਨ ਅਸ ਅਗੈਨ, ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ, ਤੁਸੀਂ ਜੁੜੇ ਰਹੋ, ਤੁਹਾਡੀ ਕਾਲ ਜ਼ਰੂਰ ਚੁੱਕਾਂਗੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਸਾਰਿਆਂ ਦਾ ਸਵਾਗਤ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਅਤੇ ਗੱਲ ਹੋ ਰਹੀ ਹੈ ਕਿ ਕਿਸ ਤਰ੍ਹਾਂ ਸਾਡੇ ਐਕਸ਼ਨ ਸਾਡਾ ਕੰਮ ਬੋਲਦਾ ਕਿ ਆਪਾਂ ਕੌਣ ਆ। ਐਂਡ ਜਦੋਂ ਸਾਡੇ ਐਕਸ਼ਨਸ ਇੰਨੇ ਪੋਜ਼ਿਟਿਵ ਇੰਨਾ ਵੱਡਾ ਇੰਪਰੈਸ਼ਨ ਛੱਡ ਕੇ ਜਾਂਦੇ ਹੈ ਅਤੇ ਕੋਈ ਨਹੀਂ ਡਿਨਾਈ ਕਰ ਸਕਦਾ ਕਿ ਸਿੱਖ ਕੌਣ ਹੁੰਦਾ ਹੈ ਅਤੇ ਸਿੱਖ ਕਲਚਰ ਵਿੱਚ ਕੀ ਚੀਜ਼ਾਂ ਸਾਡੇ ਗੁਰੂ ਸਾਨੂੰ ਸਿਖਾ ਗਏ ਸਾਡੇ ਲਈ ਛੱਡ ਗਏ। ਜਿਸ ਤਰ੍ਹਾਂ ਲੰਗਰ ਦੀ ਸੇਵਾ ਤੁਹਾਨੂੰ ਦੱਸਿਆ ਸੀ, ਨਿਊਯਾਰਕ ਟਾਈਮਸ ਇੰਨੀ ਵੱਡੀ ਦੁਨੀਆ ਵਿੱਚ ਜਾਣੀ ਹੋਈ ਪਬਲੀਕੇਸ਼ਨ ਨੇ ਸਾਨੂੰ ਫੀਚਰ ਕੀਤਾ, ਇੰਨੇ ਗੁਰਦੁਆਰਿਆਂ ਨੂੰ ਉਹਦੇ 'ਚ ਸ਼ਾਮਿਲ ਕੀਤਾ, ਇੰਨੀ ਸਿੱਖ ਔਰਗਨਾਈਜੇਸ਼ਨਸ ਨੂੰ ਉਹਦੇ ਵਿੱਚ ਹਾਈਲਾਈਟ ਕੀਤਾ। ਕਿਉਂ? ਕਿਉਂਕਿ ਸਾਡੀ ਲੰਗਰ ਦੀ ਸੇਵਾ
ਇੰਨੇ ਵੱਡੇ ਲੈਵਲ ਤੇ ਹੋਈ ਕਿ ਕੋਈ ਉਹਨੂੰ ਇਗਨੋਰ ਹੀ ਨਹੀਂ ਕਰ ਪਾਇਆ। ਤੇ ਇਸ ਵਿਸ਼ੇ ਤੇ ਅੱਜ ਸਾਡੇ ਗੈਸਟ ਸਾਡੇ ਨਾਲ ਜੁੜ ਕੇ ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਹੋਰ ਐਗਜ਼ਾਮਪਲ ਸਾਨੂੰ ਦਿੱਤੇ ਕਿਸ ਤਰ੍ਹਾਂ ਤੁਹਾਡਾ ਕੰਮ ਤੁਹਾਡੀ ਆਈਡੈਂਟੀਟੀ ਨੂੰ ਅੱਗੇ ਫੈਲਾਉਂਦਾ ਹੈ। ਤੇ ਕੁਝ ਕਾਲਰਸ ਵੀ ਆਪਣੇ ਵਿਚਾਰ ਸਾਂਝੇ ਕਰਨਾ ਚਾਹੁੰਦੇ ਆ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹੈਲੋ ਜੀ, ਅਸ਼ਮਿਤਾ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਹੈ ਜੀ, ਡਾਕਟਰ ਸਾਹਿਬ ਨੂੰ, ਡਾਕਟਰ ਪੰਡਾਲ ਸਾਹਿਬ ਨੂੰ ਜੀ ਬਹੁਤ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਜੀ। ਜਿੰਨੇ ਸਤਿਕਾਰਿਤ ਹੈਗੇ ਜੀ, ਉਸੇ ਸਤਿਕਾਰ ਦੇ ਨਾਲ ਸਤਿ ਸ਼੍ਰੀ ਅਕਾਲ ਕਬੂਲ ਕਰਨਾ ਜੀ। ਹਾਂਜੀ, ਮੈਂ ਟੋਰਾਂਟੋ ਤੋਂ ਜਗੀ ਜਗਵੰਤ ਸਿੱਧੂ ਬੋਲਦੀ ਹਾਂ ਜੀ। ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ, ਦੱਸੋ। ਬਹੁਤ ਬਹੁਤ ਸ਼ੁਕਰੀਆ। ਮੈਂ ਇਹੀ ਗੱਲ ਕਹਿਣੀ ਸੀ ਕਿ ਹੱਥ ਕੰਗਣ ਨੂੰ ਆਸੀ ਕੀ, ਕਿ ਡਾਕਟਰ ਪੰਡਾਲ ਸਾਹਿਬ ਤਾਂ ਇੱਕ ਤਾਂ ਇਹ ਗੁਰੂ ਦੀ ਬਖਸ਼ਿਸ਼ ਸੱਚਮੁੱਚ ਇਹਨਾਂ ਦੇ ਉੱਤੇ ਬਹੁਤ ਜ਼ਿਆਦਾ ਹੈ ਜੀ। ਇੱਕ ਇਹ ਪੰਡਾਲ ਨਹੀਂ, ਇਹ ਮੇਰਾ ਖਿਆਲ ਹੈ ਭੰਡਾਰ ਨੇ ਜੀ, ਭੰਡਾਰ ਸਿਫਤਾਂ ਦਾ ਭੰਡਾਰ ਨੇ ਜੀ। ਹਾਂਜੀ, ਤੇ ਤੁਸੀਂ ਮੇਰੀ ਆਵਾਜ਼ ਪ੍ਰੋਗਰਾਮ 'ਚ ਜਾ ਰਹੀ ਹੈ ਜੀ? ਹਾਂਜੀ, ਤੁਸੀਂ ਲਾਈਵ ਹੋ ਬਿਲਕੁਲ। ਹਾਂਜੀ, ਅੱਛਾ ਅੱਛਾ ਅੱਛਾ। ਤੇ ਦੂਸਰੇ ਡਾਕਟਰ ਸਾਹਿਬ ਦੀ ਜਿਹੜੀ ਸ਼ਖਸੀਅਤ ਹੈ ਨਾ ਜੀ, ਇਹ ਇੱਕ ਪੂਰਨ ਜਿਹੜਾ ਗੁਰਸਿੱਖ ਵਾਲੀ ਸ਼ਖਸੀਅਤ ਹੈ ਜੀ। ਜਿਹੀ ਜੀ ਗੁਰੂ ਸਾਹਿਬ ਨੇ ਹੁਕਮ ਕੀਤਾ ਹੋਊਗਾ ਕਿ ਮੇਰਾ ਸਿੱਖ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਬਹੁਤ ਨਿਮਰਤਾ, ਬੜੇ ਗਜ਼ਬ ਦੇ ਬੁੱਧ ਜੀਵੀ ਜੀ, ਬਹੁਤ ਸਤਿਕਾਰ ਕਰਨ ਵਾਲੇ, ਬਹੁਤ ਹੀ ਨਿਮਾਣੀ ਤੇ ਖਾਸ ਸ਼ਖਸੀਅਤ ਜੀ। ਇਹਨਾਂ ਦੀ ਕੋਈ ਵੀ ਤੁਸੀਂ ਲਿਖਤ ਪੜ੍ਹ ਲਓ ਜੀ, ਤੁਹਾਨੂੰ ਇਹ ਲੱਗੂਗਾ ਕਿ ਗੁਰੂ ਸਾਹਿਬ ਨੇ ਇਹੀ ਨਸੀਹਤਾਂ ਦਿੱਤੀਆਂ ਹੋਈਆਂ ਇੱਕ ਸਿੱਖ ਦੇ ਵਾਸਤੇ ਜੀ। ਜੀ, ਤੇ ਡਾਕਟਰ ਸਾਹਿਬ ਨੂੰ ਮੇਰਾ ਸਪੈਸ਼ਲ ਤੌਰ ਤੇ ਸਤਿਕਾਰ ਦੇਣਾ ਜੀ। ਬਿਲਕੁਲ ਜੀ, ਬਿਲਕੁਲ। ਇਹ ਸੱਚਮੁੱਚ ਦੇ ਪੂਰਨ ਗੁਰਸਿੱਖ ਹੈ ਜੀ। ਜੀ, ਇੱਕ ਪ੍ਰੋਫੈਸਰ, ਇੱਕ ਡਾਕਟਰ, ਜੋ ਇਹਨਾਂ ਨੂੰ ਕਿਹਾ ਜਾਵੇ ਜੀ, ਇੱਕ ਬਹੁਤ ਨੇਕ ਇਨਸਾਨ ਜੀ। ਜੀ, ਥੈਂਕ ਯੂ ਸੋ ਮਚ ਤੁਸੀਂ ਕਾਲ ਕਰਕੇ ਇੰਨੇ ਵਧੀਆ ਤਰੀਕੇ ਨਾਲ ਸਾਡੇ ਗੈਸਟ ਦਾ ਮਾਣ ਹੋਰ ਵੀ ਵੱਡਾ ਕੀਤਾ। ਇਸੇ ਤਰ੍ਹਾਂ ਪ੍ਰੋਗਰਾਮ ਹਮੇਸ਼ਾ ਤੁਹਾਡੇ ਲਈ ਪੇਸ਼ ਕਰਦੇ ਹਾਂ। ਇਹ ਕਮਿਊਨਿਟੀ ਦਾ ਚੈਨਲ ਹੈ ਅਤੇ ਇੱਥੇ ਗੱਲ ਵੀ ਹਮੇਸ਼ਾ ਕਮਿਊਨਿਟੀ ਦੀ ਹੋਏਗੀ। ਤੁਸੀਂ ਹਮੇਸ਼ਾ ਸਾਡੇ ਨਾਲ ਜੁੜ ਸਕਦੇ ਹੋ। ਕੋਈ ਵੀ ਤੁਹਾਡੇ ਵਿਚਾਰ ਇਸ ਪ੍ਰੋਗਰਾਮ ਨੂੰ ਲੈ ਕੇ ਜਾਂ ਹੋਰ ਕੋਈ ਵਿਸ਼ੇ 'ਤੇ, ਤੁਸੀਂ ਹਮੇਸ਼ਾ ਸਾਡੇ ਨਾਲ ਸਾਂਝੇ ਕਰ ਸਕਦੇ ਹੋ। info@justbroadcasting.com, ashmita@justbroadcasting.com। ਹੁਣ ਮੈਨੂੰ ਦਿਓ ਇਜਾਜ਼ਤ, ਹੈਵ ਅ ਗੁੱਡ ਰੈਸਟ ਆਫ ਯੂਅਰ ਵੀਕਐਂਡ। ਮਿਲਦੇ ਹਾਂ ਅਗਲੇ ਹਫ਼ਤੇ। ਸਤਿ ਸ਼੍ਰੀ ਅਕਾਲ।